टेशना ते सुता रहेगा, टेशना ते सुता रहेगा, लंघ जानी रेल पुछ जाना दीवा जदो मुख जाना तेल दीवे दी लाओ वांगो जिंदगी दा खेल पुछ जाना दीवा जदो मुख जाना तेल पुछ जाना दीवा जदो मुख जाना तेल। ये सब चेतावनी हमारे संत, हमारे ग्रंथ, मंदिर में भजन, गुरुद्वारा साहब में गुरबाणी पल पल हमें समझा रही है कि बंदे इस यात्रा में जो सामान चाहिए वो इकट्ठा कर ले। शायद इस बात को हमारे सुदेश कुमार घई जी ने बड़े मन और चित्त से सुना और इस संसार के शुभ कर्म उन्होंने बहुत किए, क्योंकि इस संसार में जब हम आए थे तो हम रो रहे थे। कबीर साहब क्या कहते हैं कि जब हम आए जगत में, लेकिन आज परिवार के, समाज के आंखों में आंसू हैं और सब यही कह रहे हैं चिट्ठी न कोई संदेश दस दे किथे गयो है वीर मेरे ते कोई दस दे पता निशान सानू ओ केड़ी जगह एते देश केड़ा दस किथे मिलांगे आन तेनू तेरे बाजो कर सुना पे लगदा ए तिया पुत्र पे बुलाउन तेनू सके संबंधी ते रिश्तेदार सारे ढूंढ रहे ने विच जहान तेनू। लेकिन दुनिया से जाने वाले न जाने चले जाते हैं कहां, और कोई ढूंढे भी तो कैसे, नहीं है कदमों के भी निशान। चिट्ठी न कोई संदेश जाने वो कौन संदेश जहां तुम चले गए जाने वो कौन संदेश जहां तुम चले गए जाने वो कौन संदेश जहां तुम चले गए कहां तुम सुरुकते हैं तेरी यादों दर्द टहता है चिट्ठी न कोई संदेश जाने वो कौन साथ है जहां तुम चले गए कुमार भाई जी के लिए उदास हैं, जितने आज हम आंसू बहा रहे हैं, जितना हम सबको उनके चले जाने का दिल में दुख है, आप जरा सोच कर देखिए कि जिस वक्त तो हमें छोड़ने का भी उनको बहुत दुख हुआ होगा कि मैं ऐसे बेटे
बेटी, धर्म पत्नी, परिवार, मित्र, ये समाज, ये भगवान का बनाया हुआ संसार छोड़कर जा रहा हूं। लेकिन उस वक्त हमें कुछ शुद्ध बुद्ध नहीं होती, हम नहीं आह भरी होगी सानू छोड़ के जाते हैं। उन्होंने जरूर हाँ भरी होनी है कि मैं जा रहा, मेरा बस नहीं चल रहा। हमने न सुनी होगी, जाते जाते तुमने आवाज तो दी होगी। हर वक्त रहेगा गम, उस वक्त कहाँ थे हम, कहाँ तुम चले गए। पता बन के देने पर छावा, बाप का रुतबा की है, सुनो मैं अज सुनावा। बाप का रुतबा की है, सुनो मैं अज सुनावा। जिन्हा दे सिर ते प्यो नहीं हुंदा, पुछ उना नू जाके। जिन्हा दे सिर ते प्यो नहीं हुंदा, पुछ उना नू जाके। जीना पैंदा इस दुनिया विच किवें ठोकरा खाके। प्यो दे सुख बड़े हुंदे ने, प्यो दे सुख बड़े हुंदे ने, की सुख गिणावा। बाप दा रुतबा की है, सुनो मैं अज सुनावा। बाप दा रुतबा की है, सुनो मैं अज सुनावा। बाजू तिया नू ना कोई लाड लड़ावे, बापल बाजू तिया नू ना कोई लाड लड़ावे। प्यो दे बाजू पुत्रा दे ना कोई नाज उठावे। प्यो दे मान बड़े हुंदे ने, प्यो दे मान बड़े हुंदे ने, मुक्ति गल मुकावा। बाप दा रुतबा की है, सुनो मैं अज सुनावा। बाप दा रुतबा की है, सुनो मैं अज सुनावा। जिस पिता में इतनी खूबियां हो, जिसने हमें जन्म दिया, पालन पोषण किया, इस संसार में हमें प्रतिष्ठित बनाया। सिर ते रख रख पावा। बाप दा रुतबा की है, सुनो मैं अज सुना, सुनो मैं अज सुना, सुनो मैं अज सुना। जय राम, जय जय राम, बोलो थोड़ा सा जोर और लगाइए। जिंदगी कैसे बीत जाती है ये पता भी नहीं चलता। एक दाया दाया बचपन खेल गवाया, राम राम कदू जपोगे। एक दाया दाया बचपन खेल गवाया, राम राम कदू जपोगे। दो दाए भी घर आ गई किसे दिधि, फिर विवाह हो गया। दो दाया भी घर आ गई किसे दिधि, ते राम राम कदों जपोगे। तीन दाया ती हो गया पुत्र नाले भी, दो बच्चे हो गए। तीन दाया ती हो गया पुत्र एक भी, ते राम राम कदों जपोगे। समय नहीं मिला,
चार दाया चाली करा बच्चियां दी रखवाली, चार दाए चाली करा बच्चियां दी रखवाली, ते राम राम कदों जपोगे। अब बच्चे भी बड़े हो गए तो फिर भी राम नाम नहीं जपा, तो संतों ने कहा अब तो जप ले। लेकिन वो क्या कहता है, पंज दाए पजा करने बच्चियां दी ने व्याह, पंज दाए पजा करने बच्चियां दी ने व्याह, ते राम नाम कदों जपोगे। बच्चों के विवाह भी हो गए फिर भी नाम नहीं जपा तो क्या कहता है, छे दाया सठ बच्चे करने वखो वख, छे दाया सठ बच्चे करने वखो वख, ते राम सो गाली रब किया। कहना मतलब आप सारे ही जानते हो कि परमात्मा का भाणा सानू सारा नू मिठा करके मनना पैंदा, भावें मौत एक अटल सच्चाई है, पर जो जीव इस दुनिया ते आया उसने इस दुनिया तो एक दिन जाना ही है। साडे सत्कारयोग श्री नरेंद्र कई जी प्रधान नगर कौंसल बलाचौर, उन्होंने नाल उन्होंने ब्रदर राजेश कई मिंटू जी, वो साढ़े दरम्यान इतने हाजिर हैं। उन्होंने सारे परिवार ने लाला जी की जो सेवा की है वो किसी तो लुकी छिपी हुई नहीं, लाला जी ने जो प्यार कमाया संगत के रूप के सारे देखते दे हो। कुछ मिनटों के आपने ये जड़ा समागम है उसकी समाप्ति हो जानी है, 10-15-20 मिनट का समा संगत इस तरह सानू सहयोग करे। मैं सिर्फ 5-4 बुलारे जिन्हों का परिवार के नाल बहुत नेड़ा संबंध है उन्होंने ही बेनती कराँगा कि वो आके मंच तो अपने श्रद्धा सुमन अर्पित करन। सब तो पहला मैं बेनती करा सरदार महा सिंह रौड़ी जी सकत्तर CPIM, वो मंच के उत्ते आन अते लाला जी ने अपने श्रद्धा के सुमन अर्पित करन। महा सिंह रौड़ी जी लाला जी दे शोक समाज इकहत्तर हुए साध संगत जी, जिवें तुसीं सारे जानते हैं मौत एक अटल सच्चाई है, पर मौत मौत विच अंतर हुंदा है। मौत कखां तों भी हौली हुंदी है ते मौत पर्वत तों भी भारी हुंदी है। जिहड़े लोग समाज लई जिहड़े परिवार समाज लई जिन्हां दे परिवारां दे मुखी समाज लई काम करदे है ते ओह मौत परिवार दा समाज दा इलाके दा लक तोड़ दिंदी है ते मौत बहुत भारी हुंदी है। लाला जी दी मौत सचमुच पर्वत जिन्नी भारी है। जे मैं मौत दी गल करां, मौत एक पश्चाताप है। जे तुसी किसी का बजुर्ग बीमार हो जाए उहदी बहुत सेवा करिए, उन्हूं दुनिया के सारे हस्पतालां च लिजा के जाइए ते आखिर विच डैथ हो जाए, पश्चाताप हुंदा है कि असीं बहुत उपराला कीता, साडा मेहनत का फल नहीं मिलिया। ते जे जिवें लाला जी की मौत हुई है सानू इलाज कराने लई सानू बाहर लिजाने लई समा ना मिले, अचनचेत मौत हो जाए तो वह तो भी बड़ा पछतावा हुंदा है। असीं सारा कुछ हुंदिया होया लाला जी के स्वासां नू वधाउण च कुछ कर नहीं सके। ये पश्चाताप टिंकू कई जी नू मिंटू कई जी नू ते सारे परिवार नू मित्रां सज्जनां नू हमेशा ही रटता रहेगा। मौत ते जिंदगी च फर्क हुंदा है। जिंदगी हुंदी है जदों बंदा जीवन च आउंदा है उहदियां कुछ ड्यूटियां हुंदियां,
ਉਹ ਪਰਿਵਾਰ ਲਈ ਹੁੰਦੀਆਂ, ਸਮਾਜ ਲਈ ਹੁੰਦੀਆਂ, ਦੇਸ਼ ਲਈ ਹੁੰਦੀਆਂ, ਇਨਸਾਨੀਅਤ ਲਈ ਹੁੰਦੀਆਂ। ਜਿਹੜੇ ਲੋਕ ਆਪਣੇ ਪਰਿਵਾਰ ਲਈ, ਇਨਸਾਨੀਅਤ ਲਈ, ਸਮਾਜ ਲਈ ਡਿਊਟੀਆਂ ਲੈ ਕੇ ਜਾਂਦੇ ਹੈ, ਨਿਭਾ ਕੇ ਜਾਂਦੇ ਹੈ, ਮਿੱਤਰੋ ਮਰਦੇ ਨਹੀਂ, ਉਹ ਜਿਉਂਦੇ ਰਹਿੰਦੇ। ਅਤੇ ਜਦੋਂ ਡਿਊਟੀ 'ਤੇ ਮੁਕਤ ਹੋ ਜਾਏ ਬੰਦਾ, ਉਹਨੂੰ ਮੌਤ ਕਹਿੰਦੇ ਹੈ। ਜਦੋਂ ਬੰਦਾ ਡਿਊਟੀ 'ਤੇ ਮੁਕਤ ਹੁੰਦਾ ਹੀ ਉਦੋਂ ਹੈ ਜਦੋਂ ਮੌਤ ਹੋ ਜਾਏ। ਅਤੇ ਮੈਂ ਇਹਦੇ ਨਾਲ ਇੱਕ ਗੱਲ ਜ਼ਰੂਰ ਕਹੂੰਗਾ, ਸਾਡੇ ਬਹੁਤ ਹੀ ਸਤਿਕਾਰਯੋਗ ਸਪੀਕਰ ਸਾਹਿਬ ਸਾਡੇ ਬੈਠੇ, ਉਹਨਾਂ ਨੇ ਬੋਲਣਾ ਹੈ। ਮੈਂ ਇੱਕ ਬੇਨਤੀ ਕਰੂੰਗਾ, ਕਈ ਵਾਰੀ ਆਪਾਂ ਕਹਿੰਦੇ ਹਾਂ ਪਿਓ ਮਰ ਗਿਆ, ਮਾਂ ਮਰ ਗਈ, ਮਾਪੇ ਮਰ ਗਏ। ਮੈਂ ਕਦੇ ਇਸ ਗੱਲ ਨਾਲ ਸਹਿਮਤ ਨਹੀਂ ਹੋਇਆ, ਮਾਪੇ ਕਦੇ ਨਹੀਂ ਮਰਦੇ, ਅਤੇ ਮਾਪੇ ਜਿਉਂਦੇ ਵੀ ਮੈਂ ਮਰਦੇ ਦੇਖੇ। ਜਿਹਦੀ ਔਲਾਦ, ਜਿਹਦਾ ਪਰਿਵਾਰ ਇਹੋ ਜਿਹਾ ਪਰਿਵਾਰ ਹੋਵੇ, ਆਗਿਆਕਾਰੀ ਪਰਿਵਾਰ ਹੋਵੇ, ਜਿਹਦਾ ਪੁੱਤ ਸਮਾਜ ਦੇ ਵਿੱਚ ਚੰਦ ਵਾਂਗੂ ਚਮਕਦਾ ਹੋਵੇ ਅਤੇ ਲੋਕਾਂ ਨੂੰ ਰੋਸ਼ਨੀ ਦਿੰਦਾ ਹੋਵੇ, ਆਗਿਆਕਾਰੀ ਹੋਣ, ਬਈ ਉਹ ਪਿਓ ਮਰਨ ਤੋਂ ਬਾਅਦ ਵੀ ਜਿਉਂਦਾ ਹੁੰਦਾ, ਅਤੇ ਜਦੋਂ ਵੀ ਗੱਲ ਛਿੜੂਗੀ, ਜਦੋਂ ਟਿੰਕੂ ਦੀ ਅਤੇ ਮਿੰਟੂ ਅਤੇ ਪਰਿਵਾਰ ਦੀ ਗੱਲ ਛਿੜੂਗੀ, ਚੰਗੀ ਗੱਲ ਛਿੜੂਗੀ, ਤਾਂ ਜ਼ਰੂਰ ਕਹਿਣਗੇ ਇਹ ਘਾਈ ਜੀ ਦੇ, ਲਾਲਾ ਜੀ ਦੇ ਪੁੱਤਰ ਹੈ। ਅਤੇ ਜਦੋਂ ਇਹ ਕਹਿਣਗੇ ਘਾਈ ਜੀ ਦੇ ਪੁੱਤਰ ਹੈ ਤਾਂ ਲਾਲਾ ਜੀ ਜਿਉਂਦੇ ਹੈ। ਅਤੇ ਜੇ ਪੁੱਤ ਕਿਤੇ ਕਪੁੱਤ ਜੰਮ ਪਵੇ, ਜਿਹੋ ਜਿਹੇ ਹੁਣ ਕਈ ਗਿਣਤੀ 'ਚ ਵੱਧਦੇ ਜਾਂਦੇ ਹੈ, ਜੇ ਪੁੱਤ ਤਕੜਾ ਹੋ ਕੇ ਨਸ਼ੇ ਦਾ ਕਿੱਤਾ ਕਰਨ ਲੱਗ ਪਵੇ, ਚੋਰੀਆਂ ਅਤੇ ਡਾਕੇ ਮਾਰਨ ਲੱਗ ਪਵੇ, ਚਿੱਟਾ ਵੇਚਦਾ ਫੜ ਹੋ ਜਾਵੇ, ਅਤੇ ਬਾਈ ਚਾਹੇ ਮਾਂ ਜਿਉਂਦੀ ਹੋਵੇ ਅਤੇ ਚਾਹੇ ਪਿਓ ਜਿਉਂਦਾ ਹੋਵੇ, ਜਾਂ ਥਾਣੇ 'ਚ ਗੱਲ ਕਰੂਗੇ, ਜਦ ਪਿਓ ਦਾ ਨਾਂ ਲੈਣਗੇ ਤਾਂ ਪਿਓ ਮਰਿਆ ਹੀ ਹੁੰਦਾ, ਜਿਉਂਦਾ ਨਹੀਂ ਹੁੰਦਾ। ਮੈਂ ਬੇਨਤੀ ਕਰਾਂ, ਅਸੀਂ ਸਾਰੇ ਹੀ, ਕਿਉਂਕਿ ਸਿਆਣੇ ਕਹਿੰਦੇ ਹੈ ਜੇ ਦੁੱਖ ਸ਼ਰੀਕ ਹੁੰਦੇ ਹਾਂ ਦੁੱਖ ਘਟਦਾ, ਜੇ ਖੁਸ਼ੀ ਸ਼ਰੀਕ ਹੁੰਦੇ ਆ ਖੁਸ਼ੀ ਵੱਧਦੀ ਹੈ। ਅਸੀਂ ਸਾਰੇ ਹੀ ਸਪੀਕਰ ਸਾਹਿਬ ਸਮੇਤ ਘਈ ਸਾਹਿਬ ਦੇ ਪਰਿਵਾਰ ਨੂੰ ਦਿਲਾਸਾ ਦੇਣ ਆਏ ਹਾਂ, ਤਾਂ ਅਸੀਂ ਉਸ ਪਰਿਵਾਰ ਨੂੰ ਦਾ ਦੁੱਖ ਵਟਾਉਣ ਆਏ ਹਾਂ। ਰਾਜ ਸਮਾਜ ਜੀਵਨ ਦੇ ਵਿੱਚ ਦੋ ਚੀਜ਼ਾਂ, ਤਿੰਨ ਚੀਜ਼ਾਂ ਬੰਦਾ ਕਰਦਾ ਅਤੇ ਪ੍ਰਾਪਤ ਕਰਦਾ, ਅਤੇ ਤਿੰਨ ਸਟੇਜਾਂ ਹੁੰਦੀਆਂ। ਇੱਕ ਸਮਾਜਿਕ ਤੌਰ 'ਤੇ, ਇੱਕ ਆਰਥਿਕ ਤੌਰ 'ਤੇ, ਇਹ ਰਾਜਨੀਤਿਕ ਤੌਰ 'ਤੇ। ਜੇ ਮੈਂ ਤਿੰਨਾਂ ਸਟੇਜਾਂ ਦੀ ਗੱਲ ਕਰਾਂ, ਇਹ ਪਰਿਵਾਰ ਅਤੇ ਲਾਲਾ ਜੀ ਤਿੰਨਾਂ ਹੀ ਸਟੇਜਾਂ 'ਚ ਨਿਪੁੰਨ ਸੀਗੇ। ਜੇ ਸਮਾਜਿਕ ਤੌਰ 'ਤੇ ਗੱਲ ਕੀਤੀ ਜਾਵੇ, ਮੈਂ ਲੰਬੀ ਗੱਲ ਨਹੀਂ ਕਰਨੀ, ਆਹ ਜਿਹੜਾ ਕੱਟ ਇਹ ਦੱਸਦਾ ਹੈ ਕਿ ਲਾਲਾ ਜੀ ਨੇ ਸਮਾਜਿਕ ਤੌਰ 'ਤੇ ਕਿੰਨਾ ਪਿਆਰ ਵੰਡਿਆ, ਅਤੇ ਲਾਲਾ ਜੀ ਨੇ ਕਿੰਨੇ ਪਿਆਰ ਦੇ ਲੋਕਾਂ ਨੂੰ ਪਿਆਰ ਨਾਲ ਜਿੱਤਿਆ। ਲੋਕਾਂ ਪਾ ਬਾਈ ਵਿਹਲ ਨਹੀਂ ਹੁੰਦਾ ਅਤੇ ਨਾ ਲੋਕ ਐਵੇਂ ਆਉਂਦੇ ਹੈ। ਜੇ ਕਿਸੇ ਪਿਆਰ ਦਾ ਛੱਟਾ ਦਿੱਤਾ ਹੋਵੇ ਤਾਂ ਬਾਈ ਪ੍ਰਬੰਧਕਾਂ ਨੂੰ ਹੋਰ ਪ੍ਰਬੰਧ ਕਰਨਾ ਪੈਂਦਾ ਅਤੇ ਦੂਰ ਤੱਕ ਲਿਜਾਣਾ ਪੈਂਦਾ ਅਤੇ ਲਾਈਨਾਂ ਲੰਬੀਆਂ ਲੱਗਦੀਆਂ। ਜੇ ਆਰਥਿਕ ਤੌਰ 'ਤੇ ਮੈਂ ਗੱਲ ਕਰਾਂ, ਉਹੀ ਸਪੁੱਤ ਹੁੰਦਾ ਜਿਹੜਾ ਪੁੱਤ ਦੀ ਜਾਇਦਾਦ ਨੂੰ ਵਧਾਵੇ ਅਤੇ ਉਹ ਜਾਇਦਾਦ ਦੋ ਨੰਬਰ 'ਚ ਨਾ ਕਮਾਵੇ, ਆਪਣੀ ਮਿਹਨਤ ਕਰਕੇ ਦੌਲਤ ਕਮਾਵੇ ਅਤੇ ਆਪਣੇ ਧੀ ਪੁੱਤ ਨੂੰ ਮਿਹਨਤ ਕਰਕੇ ਪਾਲੇ ਪੋਸੇ, ਅਤੇ ਉਹ ਧੀ ਪੁੱਤ ਉਹਦਾ ਸਿੱਟਾ ਦਿਖਦੇ ਹੋਣ ਵੀ ਉਹ ਮਿਹਨਤ ਦੀ ਕਮਾਈ ਨਾਲ ਪਾਲਿਆ। ਸਟੇਟ ਸੈਕਟਰੀ ਸਾਹਿਬ ਹੱਥ ਲਾਉਣ ਲੱਗ ਪਏ। ਤੀਜੀ ਗੱਲ ਮੈਂ ਜ਼ਰੂਰ ਕਰਕੇ ਜਾਣਾ ਰਾਜਨੀਤਿਕ ਤੌਰ 'ਤੇ। ਰਾਜਨੀਤੀ ਦੇ ਵਿੱਚ ਵੀ ਜੇ ਕਿਤੇ ਕਿਸੇ ਪਿਓ ਦਾ ਪੁੱਤ ਰਾਜਨੀਤੀ ਦੇ ਵਿੱਚ ਚਮਕਦਾ ਹੋਵੇ ਤਾਂ ਪਿਓ ਨੂੰ ਬਹੁਤ ਖੁਸ਼ੀ ਹੁੰਦੀ ਹੈ। ਮੈਂ ਉਸ ਪਿਓ ਦੀ ਗੱਲ ਕਰ ਰਿਹਾ ਕਿ ਰਾਜਨੀਤੀ ਦੇ ਵਿੱਚ ਸੰਕਟ ਵੀ ਆਏ ਹੋਣਗੇ ਇਸ ਪਰਿਵਾਰ 'ਤੇ, ਬਦਲਾ ਲਓ ਕਾਰਵਾਈ ਵੀ ਹੋਈ ਹੋਊਗੀ, ਤਾਂ ਮੈਂ ਬਹੁਤ ਦੇਖੇ ਪਾਲੇ ਬਦਲਦੇ ਇੱਧਰ ਤੋਂ ਉੱਧਰ ਅਤੇ ਉੱਧਰ ਅਤੇ ਉੱਧਰ, ਰਾਜਨੀਤੀ ਦੀ ਆਦਤ ਹੈ ਇੱਕ। ਪਰ ਮੈਂ ਇਸ ਪਰਿਵਾਰ ਨੂੰ ਦੇਖਿਆ, ਬਹੁਤ ਵੱਡਾ ਸੰਕਟ ਵੀ ਆਇਆ ਅਤੇ ਆਰਥਿਕ ਤੌਰ 'ਤੇ ਨੁਕਸਾਨ ਵੀ ਹੋਇਆ, ਪਰ ਬਾਪੂ ਨੇ ਪਿਓ ਪੁੱਤ ਨੂੰ ਇਹ ਕਿਹਾ
ਟੈਂਕੂ ਕਹੀ ਘਬਰਾਣਾ ਨਹੀਂ, ਇਹ ਦਿਨ ਆਉਂਦੇ ਜਾਂਦੇ ਹੈ। ਅਤੇ ਜੇ ਇਹੋ ਜਿਹੇ ਪਿਓ ਦਿਲਾਸਾ ਦੇਣ ਤਾਂ ਪੁੱਤ ਡੋਲਦੇ ਨਹੀਂ ਹਨ। ਸੋ ਮੈਂ ਅੰਤ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਦਿਆਂ ਬੇਨਤੀ ਕਰੂੰਗਾ ਵੀ ਸਾਰੇ ਸੂਤਰ ਲੈ ਕੇ ਜਾਇਓ। ਜੇ ਡਿਊਟੀਆਂ ਨਿਭਾਉਣੀਆਂ ਹੁਣ ਤਾਂ ਲਾਲਾ ਜੀ ਤਰ੍ਹਾਂ ਡਿਊਟੀਆਂ ਨਿਭਾਈਆਂ ਜਾਣ, ਅਤੇ ਜੇ ਆਗਿਆਕਾਰੀ ਕਰਨੀ ਹੋਵੇ ਤਾਂ ਟੈਂਕੂ ਅਤੇ ਮਿੰਟੂ ਅਤੇ ਬਾਕੀ ਪਰਿਵਾਰ ਵਾਂਗੂ ਆਪਣੇ ਮਾਂ ਪਿਓ ਦੀ ਆਗਿਆਕਾਰ ਕੀਤੀ ਜਾਵੇ। ਇਹ ਸੱਚੀ ਸ਼ਰਧਾਂਜਲੀ ਹੋਊਗੀ। ਮੈਂ ਸੀ ਪੀ ਆਈ ਐਮ ਵੱਲੋਂ ਲਾਲਾ ਜੀ ਨੂੰ ਸ਼ਰਧਾ ਦੇ ਫੇਲ ਭੇਟ ਕਰਦਿਆਂ ਸਿਰ ਝੁਕਾਉਣਾ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ। ਹੁਣ ਮੈਂ ਬੇਨਤੀ ਕਰਾਂ ਕਾਮਰੇਡ ਪਰਮਿੰਦਰ ਮੇਨਕਾ ਜੀ, ਐਮ ਸੀ ਬਲਾਚੌਰ। ਸ਼ਨੀਵਾਰ ਦਾ ਦਿਨ ਸੀ, ਮੈਂ ਸਵੇਰੇ ਜ਼ਰੂਰੀ ਕੰਮ ਦੇ ਕਾਰਨ ਟਿੰਕੂ ਜੀ ਕੋਲ ਆਇਆ। ਪੂਰਾ ਦਿਨ ਲਾਲਾ ਜੀ ਦੇ ਕੋਲ ਰਿਹਾ। ਸੱਚਮੁੱਚ ਮੌਤਾਂ ਬਹੁਤ ਦੇਖੀਆਂ, ਇੱਦਾਂ ਦੀ ਹੈਰਾਨੀ ਵਾਲੀ ਮੌਤ ਪਹਿਲੀ ਵਾਰ ਦੇਖੀ। ਮੈਂ 7:30 ਵਜੇ ਦੇ ਕਰੀਬ ਕੇ ਜੀ ਕੋਲ ਆਪਣੇ ਘਰ ਗਿਆ। 9:15 ਵਜੇ ਪਤਾ ਲੱਗਿਆ ਕਿ ਘੇਈ ਸਾਹਿਬ ਦੀ ਮੌਤ ਹੋ ਗਈ। ਟਿੰਕੂ ਜੀ, ਅੱਜ ਜਿੰਨੇ ਵੀ ਲੋਕ, ਇਹਨਾਂ 'ਚ ਮੈਂ ਵੀ ਸ਼ਾਮਿਲ, ਇੱਕ ਸਿੱਖਣ ਦੀ ਲੋੜ ਅੱਜ। ਸੱਚਮੁੱਚ ਇਨਸਾਨ ਦੋ ਕਮਾਈਆਂ ਕਿਹੜੀਆਂ ਕਰਦਾ? ਬੇਅੰਤ ਅਥਾਹ ਪੈਸਾ ਕਮਾਉਣ ਦੀ ਗੱਲ ਕਰਦਾ ਇਨਸਾਨ। ਮੈਂ ਸਮਝਦਾ ਅੱਜ ਦਾ ਇਕੱਠ, ਉਹਨਾਂ ਦਾ ਪਿਆਰ, ਟਿੰਕੂ ਜੀ ਤੁਹਾਡੀ ਲੋਕਾਂ ਨਾਲ ਮਿੱਤਰਤਾ, ਇਹ ਸਾਬਤ ਕਰਦੀ ਆ ਕਿ ਪੈਸੇ ਦੀ ਕਮਾਈ ਇਸ ਇਕੱਠ ਦੇ ਅੱਗੇ, ਤੁਹਾਡੇ ਪਿਆਰ ਦੇ ਅੱਗੇ, ਲਾਲਾ ਜੀ ਦੇ ਸਨੇਹ ਦੇ ਅੱਗੇ ਬਿਲਕੁਲ ਜ਼ੀਰੋ ਆ। ਆਹ ਅਸਲੀ ਕਮਾਈ ਆ। ਮੈਂ ਟਿੰਕੂ ਜੀ ਨੂੰ ਕੱਲ੍ਹ ਕਿਹਾ, ਟਿੰਕੂ ਜੀ ਬੇਸ਼ੱਕ ਤੁਸੀਂ ਰਾਜਨੀਤੀ ਦੇ ਵਿੱਚ ਬਹੁਤ ਉੱਪਰ ਆ, ਤੁਸੀਂ ਸਾਡੇ ਸ਼ਹਿਰ ਦੇ ਪ੍ਰਧਾਨ ਆ, ਪਰ ਤੁਹਾਡੇ ਤੋਂ ਵੱਧ ਕਮਾਈ ਤੁਹਾਡੇ ਪਿਤਾ ਜੀ ਨੇ ਕੀਤੀ। ਵੀ ਲੋਕ ਜਿਹੜੇ ਵੀ ਮਿਲਦੇ ਆ ਇੱਕੋ ਗੱਲ ਕਹਿੰਦੇ ਆ ਵੀ ਲਾਲਾ ਸੁਰੇਸ਼ ਜੀ ਇਹ ਕਿੰਨੇ ਵਧੀਆ ਇਨਸਾਨ ਸਨ, ਜਿਹੜੇ ਹਰ ਇੱਕ ਵਿਅਕਤੀ ਨੂੰ ਬਿਨਾਂ ਭੇਦ ਭਾਵ ਤੋਂ ਪਿਆਰ ਕਰਦੇ ਸੀ। ਇੰਨਾ ਦੁੱਖ ਲੱਗਿਆ, ਹਰ ਵਿਅਕਤੀ ਮਰਨ ਤੋਂ ਪਹਿਲਾਂ ਆਪਣੀ ਜ਼ਿੰਦਗੀ ਦੇ ਦੌਰਾਨ ਜਿੰਨਾ ਚਿਰ ਉਹ ਸਾਹ ਲੈਂਦਾ, ਮੈਂ ਸਮਝਦਾ ਕੋਈ ਨਾ ਕੋਈ ਗਲਤੀ ਅਤੇ ਉਣਤਾਈ ਜ਼ਰੂਰ ਕਰਦਾ ਹੈ। ਲਾਲਾ ਸੁਰੇਸ਼ ਕੇ ਜੀ, ਜਿਹਨਾਂ ਨੂੰ ਹਮੇਸ਼ਾ ਹੀ ਕਿ ਟਿੰਕੂ ਜੀ ਮੇਰੇ ਬਹੁਤ ਮਿੱਤਰ ਆ, ਹਮੇਸ਼ਾ ਮੈਂ ਆਪਣੇ ਬਾਪਸਮਨ ਸਮਝਿਆ। ਖੁਸ਼ੀ ਇਸ ਗੱਲ ਦੀ ਆ ਮਨ ਨੂੰ ਕਿ ਸਾਡੇ ਪਿਤਾ ਜੀ ਲਾਲਾ ਸੁਰੇਸ਼ ਕੇ ਜੀ ਕਿਸੇ ਵੀ ਵਿਅਕਤੀ ਦੇ ਕੋਲੋਂ ਕੋਈ ਮਤਭੇਦ ਲੈ ਕੇ ਨਹੀਂ ਗਏ। ਹਰ ਵਿਅਕਤੀ ਕੋਈ ਗੱਲ ਕਹਿੰਦਾ ਕਿ ਕਦੇ ਉਹਨਾਂ ਨੂੰ ਉੱਚਾ ਬੋਲਦਾ ਨਹੀਂ ਦੇਖਿਆ, ਕਦੇ ਲੜਦਾ ਨਹੀਂ ਦੇਖਿਆ, ਕਦੇ ਕਿਸੇ ਵੀ ਪੰਚਾਇਤ ਜਾਂ ਉੱਚੀ ਨੀਵੀਂ ਗੱਲ 'ਚ ਜਾਂਦਿਆਂ ਨਹੀਂ ਦੇਖਿਆ। ਕਈ ਸਾਹਿਬ, ਅੱਜ ਇਹ ਗੱਲ ਮੈਂ ਕਹਿਣੀ ਜ਼ਰੂਰ ਚਾਹੁੰਦਾ ਕਿ ਸਾਡੇ ਪਿਤਾ ਜੀ ਲਾਲਾ ਸੁਰੇਸ਼ ਜੀ ਸੱਚਮੁੱਚ ਸਵਰਗਾਂ 'ਚ ਗਏ ਆ, ਜਿੱਥੇ ਇੰਨੇ ਲੋਕ, ਰੱਬ ਵਰਗੇ ਲੋਕ, ਰੱਬ ਵਰਗੀ ਸੰਗਤ ਹੁਮ ਮਾ ਕੇ ਆ ਜਾਏ, ਹੜ ਆ ਗਿਆ, ਸਲਾਬ ਆ ਗਿਆ ਲੋਕਾਂ ਦਾ, ਲਾਲਾ ਜੀ ਇਸ ਵੇਲੇ ਸਵਰਗ 'ਚ ਗਏ ਆ। ਮੈਂ ਪਰਮਾਤਮਾ ਅੱਗੇ ਬੇਨਤੀ ਕਰਦਾ, ਪਰਮਾਤਮਾ ਜੀ ਜਿਹੜੀ ਗੱਲ ਮਹਾਂ ਸਿੰਘ ਡੋੜੀ ਕਹਿ ਕੇ ਗਿਆ ਸੱਚ ਗੱਲ ਆ। MLA ਸਾਹਿਬ, ਮੇਰਾ ਮਿੱਤਰ ਟਿੰਕੂ ਕਈ ਇੰਨੇ ਦੁੱਖਾਂ ਦੇ ਵਿੱਚ ਇੰਨੇ ਵੱਡੇ ਵੱਡੇ ਪਹਾੜ ਗਿਰੇ, ਲੋਕਾਂ ਨੇ ਹਰ ਕੋਸ਼ਿਸ਼ ਕੀਤੀ ਕਿ ਇਹਦਾ ਵਪਾਰ ਬੰਦ ਕੀਤਾ ਜਾਵੇ ਔਰ ਉਹਨੂੰ ਇੰਨਾ ਕਮਜ਼ੋਰ ਕੀਤਾ ਜਾ ਕੇ ਕਿ ਖੜ ਨਾ ਸਕੇ। ਇਹ ਬੰਦਾ ਆਪਣੀ ਜਗ੍ਹਾ 'ਤੇ ਖੜਾ ਰਿਹਾ ਔਰ ਇਹ ਖੜ੍ਹੇ ਹੋਣ ਦਾ ਅੱਜ ਮੁੱਲ ਮਿਲਿਆ ਕਿ ਇੰਨੇ ਲੋਕ ਹਰ ਦੀ ਤਰ੍ਹਾਂ ਇੱਥੇ ਆਏ ਆ। ਕਈ ਸਾਹਿਬ, ਖੜ੍ਹਨਾ ਇੱਕ ਜਗ੍ਹਾ 'ਤੇ ਬਲ ਮਿਲਦਾ, ਤਾਕਤ ਮਿਲਦੀ ਆ ਅਤੇ ਲੋਕਾਂ ਦੇ ਵਿੱਚ ਇੰਨਾ ਪਿਆਰ ਮਿਲਦਾ ਆ। ਮੈਂ ਪਰਮਾਤਮਾ ਅੱਗੇ ਬੇਨਤੀ ਕਰਦਾ, ਪਰਮਾਤਮਾ ਲਾਲਾ ਜੀ ਸਤੇਸ਼ ਕੇ ਜੀ ਨੂੰ, ਸਾਡੇ ਪਿਤਾ ਜੀ ਨੂੰ ਸਵਰਗਾਂ 'ਚ ਬਾਸ ਦੇਈ, ਮੇਰੇ ਮਿੱਤਰ ਨੂੰ, ਮੇਰੇ ਇਸ ਪਰਿਵਾਰ ਨੂੰ ਵਧਣ ਫੁੱਲਣ ਦਾ, ਜਿਹੋ ਜਿਹਾ ਇਹ ਮਿਹਨਤ ਕਰਦੇ ਆ ਲੋਕਾਂ ਦੇ ਵਿੱਚ, ਇੰਨੀ ਤਰੱਕੀ ਬਖਸ਼ੀ ਕਿ ਸਾਰਾ ਇਹ ਦੁੱਖ ਭੁੱਲ ਜਾਣ, ਇਹਨਾਂ ਨੂੰ ਯਾਦ ਜੇ ਪਿਤਾ ਜੀ ਦੀ ਆਉਂਦੀ ਆ, ਇਹ ਮਹਿਸੂਸ ਕਰਨ ਇਹ ਸਾਰੀ ਕਮਾਈ ਜੋ ਸਾਡੇ ਪਿਤਾ ਜੀ ਦੀ ਆ। ਇੰਨਾ ਕਹਿੰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ। ਬਹੁਤ ਬਹੁਤ ਧੰਨਵਾਦ ਜੀ। ਮੈਂ ਬੇਨਤੀ ਕਰਾਂ ਮੈਡਮ ਵਰਿੰਦਰ ਕੌਰ ਥਾਂਦੀ ਜੀ, ਚੇਅਰਮੈਨ ਸਮਾਜ ਭਲਾਈ ਕਲੱਬ, ਸਮਾਜ ਭਲਾਈ, ਉਹ ਆ ਕੇ ਪਰਿਵਾਰ ਦੇ ਨਾਲ ਆਪਣਾ ਸ਼ਰਧਾ ਅਤੇ ਸਤਿਕਾਰ ਉਹਨਾਂ ਦਾ ਭੇਂਟ ਕਰਨ। ਮੈਂ ਇੱਕ ਬੇਨਤੀ ਕਰਦੇ ਹਾਂ,
ਸਾਡੇ ਵੀਰ ਨਰਿੰਦਰ ਕਹੀ, ਟਿੰਕੂ ਜੀ ਪ੍ਰਧਾਨ ਨਗਰ ਕੌਂਸਲ ਬਲਾਚੌਰ, ਉਹਨਾਂ ਦੇ ਪੂਜਨੀਕ ਮਾਤਾ ਜੀ ਸ਼੍ਰੀਮਤੀ ਕਮਲੇਸ਼ ਰਾਣੀ XMC ਬਲਾਚੌਰ ਵੱਲੋਂ ਲਾਲਾ ਸੁਦੇਸ਼ ਕਹੀ ਜੀ ਦੀ ਯਾਦ ਦੇ ਵਿੱਚ ਕੇਰਲਾ ਦੇ ਹੜ੍ਹ ਪੀੜਤਾਂ ਵਾਸਤੇ 11,000 ਰੁਪਏ ਦੀ ਮਾਇਕ ਸਹਾਇਤਾ ਮਾਨਯੋਗ DC ਸਾਹਿਬ ਸ਼੍ਰੀ ਵਿਨੈ ਬਬਲਾਨੀ ਜੀ ਉਹਨਾਂ ਦੇ ਰਸਤੇ ਇਹ ਭੇਜੀ ਜਾਂਦੀ ਹੈ। ਮੈਂ ਬੇਨਤੀ ਕਰਾਂ ਕਿ ਉਹ ਇਹ ਪ੍ਰਧਾਨ ਜੀ ਤੁਸੀਂ DC ਸਾਹਿਬ ਨੂੰ ਭੇਂਟ ਕਰੋ। ਸਾਰੇ ਪਹੁੰਚੇ ਮੇਰੇ ਵੀਰ, ਮੇਰੀਆਂ ਭੈਣਾਂ, ਬਜ਼ੁਰਗ, ਅੱਜ ਅਸੀਂ ਕਈ ਪਰਿਵਾਰ ਦੇ ਨਾਲ ਉਹਨਾਂ ਦੇ ਬਜ਼ੁਰਗ ਦੇ ਵਿਛੋੜਾ ਦੇਣ ਅਤੇ ਉਹਨਾਂ ਦੇ ਨਾਲ ਦੁੱਖ ਸਾਂਝਾ ਕਰਨ ਲਈ ਇਕੱਠੇ ਹੋਏ ਹਾਂ। ਕਈ ਪਰਿਵਾਰ ਕਿਸੇ ਪਹਿਚਾਣ ਦਾ ਮੁਹਤਾਜ ਨਹੀਂ, ਕਿਉਂਕਿ ਸਾਰਾ ਇਲਾਕਾ ਜਾਣਦਾ ਕਿ ਇਹ ਬਹੁਤ ਹੀ ਸੁਲਝਿਆ ਹੋਇਆ ਪੁਰਾਣਾ ਪਰਿਵਾਰ ਹੈ। ਇਲਾਕੇ 'ਚ ਗਾਲੂਆਂ ਪਿੰਡ ਤੋਂ ਉੱਠ ਕੇ ਆ ਕੇ ਬਲਾਚੌਰ ਦੇ ਵਿੱਚ ਇਹਨਾਂ ਨੇ ਜੋ ਆਪਣੀ ਪਹਿਚਾਣ ਜੋ ਹੋਣ ਇਹਨਾਂ ਦੇ ਬਜ਼ੁਰਗਾਂ ਨੇ ਬਣਾਈ, ਅੱਜ ਹੁਣ ਤੱਕ ਉਹ ਸਾਰੀ ਪਹਿਚਾਣ ਅੱਗੇ ਤੋਂ ਅੱਗੇ ਉਹਨਾਂ ਦੇ ਬੱਚਿਆਂ ਨੇ ਬਰਕਰਾਰ ਰੱਖੀ ਹੋਈ ਹੈ। ਲੇਕਿਨ ਦੁੱਖ ਹੁੰਦਾ ਹੈ ਜਦੋਂ ਕਿਸੇ ਇਨਸਾਨ ਦਾ ਅਚਾਨਕ ਚਲੇ ਜਾਣਾ, ਕੋਈ ਬਿਮਾਰ ਹੋਵੇ, ਕੋਈ ਇਨਸਾਨ ਉਹਦਾ ਇਲਾਜ ਕਰਾਵੇ ਔਰ ਬੇਵਾ ਹੋ ਜਾਵੇ ਕਿ ਕੋਈ ਲਾਇਲਾਜ ਬਿਮਾਰੀ ਸੀ ਅਸੀਂ ਠੀਕ ਨਹੀਂ ਕਰ ਸਕੇ, ਤਾਂ ਕਿਸੇ ਦਿਲ ਦੇ ਕੋਨੇ ਨੂੰ ਥੋੜ੍ਹਾ ਜਿਹਾ ਸਕੂਨ ਮਿਲ ਜਾਂਦਾ ਕਿ ਪਰਮਾਤਮਾ ਦੀ ਰਜ਼ਾ ਇਸੇ ਤਰ੍ਹਾਂ ਸੀ, ਅਸੀਂ ਉਹਦੇ ਅੱਗੇ ਕੁਛ ਨਹੀਂ ਕਰ ਸਕਦੇ। ਲੇਕਿਨ ਅਚਾਨਕ ਇੱਕ ਇਨਸਾਨ ਦਾ ਰੋਟੀ ਖਾਂਦੇ ਖਾਂਦੇ ਵਿੱਚੇ ਰੋਟੀ ਛੱਡ ਕੇ ਚਲੇ ਜਾਣਾ, ਮੇਰਾ ਖਿਆਲ ਹਾਲੇ ਤੱਕ ਪਰਿਵਾਰ ਨੂੰ ਇਸ ਚੀਜ਼ ਦਾ ਯਕੀਨ ਵੀ ਨਹੀਂ ਆ ਰਿਹਾ। ਪਰ ਅਸੀਂ ਸਾਰੇ ਜਾਣਦੇ ਹਾਂ ਕਿ ਇਹ ਦੁਨੀਆ ਜਾਣਾ ਸਾਡੇ ਸਵਾਸ ਕਿਸ ਹਿਸਾਬ ਨਾਲ ਲਿਖੇ ਹਨ ਉਸ ਪਰਮਾਤਮਾ ਨੂੰ ਪਤਾ ਹੈ। ਲੇਕਿਨ ਇਨਸਾਨ ਦੇ ਜਨਮ ਤੋਂ ਲੈ ਕੇ ਇਸ ਦੁਨੀਆ ਦੇ ਜਾਣ ਤੱਕ ਇੱਕ ਲੇਖਾ ਜੋਖਾ ਜੋ ਸਾਰਾ ਸਮਾਜ ਕਰਦਾ ਹੈ, ਅੱਜ ਇਸ ਗੱਲ ਨੂੰ ਅਸੀਂ ਬੜੇ ਮਾਣ ਦੇ ਨਾਲ ਕਹਿ ਸਕਦੇ ਹਾਂ ਕਿ ਸਾਡਾ ਉਹ ਵੀਰ ਜਿਸ ਪਰਿਵਾਰ 'ਚ ਜਨਮਿਆ, ਅਖੀਰ ਜਾਣ ਤੱਕ ਉਸ ਪਰਿਵਾਰ ਲਈ ਉਸਨੇ ਉੱਦਾਂ ਦੇ ਕੰਮ ਕੀਤੇ ਕਿ ਅੱਜ ਸਾਰਾ ਸਮਾਜ ਆ ਬੈਠਾ ਜੋ ਇਸ ਚੀਜ਼ ਦੀ ਹਾਮੀ ਭਰਦਾ ਕਿ ਸੁਦੇਸ਼ ਭਰਾ ਜੀ ਨੇ ਹਰ ਵਿਅਕਤੀ ਦੇ ਦੁੱਖ ਸੁੱਖ ਦੇ ਵਿੱਚ ਬਰਾਬਰ ਖੜ ਕੇ ਉਹਦਾ ਸਾਥ ਦਿੱਤਾ। ਔਰ ਉਸ ਦਿਨ ਵੀ ਬੜੀ ਹੈਰਾਨੀ ਦੀ ਗੱਲ ਹੈ ਕਿ ਕਿਸੇ ਦੇ ਸੰਸਕਾਰ ਤੋਂ ਵਾਪਸ ਆਏ ਔਰ ਜਦੋਂ ਵੀ ਕਿਸੇ ਨੇ ਇਹ ਗੱਲ ਸੁਣੀ, ਹਰ ਇੱਕ ਨੇ ਇਹੀ ਗੱਲ ਕਿਹਾ ਕਿ ਮੈਨੂੰ ਬਾਜ਼ਾਰ 'ਚ ਆਉਂਦੇ ਆਉਂਦੇ ਸਕੂਟਰ ਖੜ੍ਹਾ ਕਰਕੇ ਵੀ ਹਰ ਬੰਦੇ ਨਾਲ ਹੱਥ ਕਿਸੇ ਨਾਲ ਮਿਲਾ ਕੇ, ਕਿਸੇ ਨੂੰ ਨਮਸਤੇ ਕਹਿ ਕੇ, ਕਿਸੇ ਬੱਚੇ ਨੂੰ ਪਿਆਰ ਦੇ ਕੇ ਉਸ ਤੋਂ ਬਾਅਦ ਘਰ ਆਏ। ਲੇਕਿਨ ਉਸ ਪਰਮਾਤਮਾ ਨੂੰ ਕੀ ਮਨਜ਼ੂਰ ਸੀ ਇਹ ਉਹੀ ਜਾਣਦਾ। ਬਹੁਤ ਵੱਡਾ ਘਾਟਾ ਪਿਆ ਇਸ ਪਰਿਵਾਰ ਦੇ ਬੱਚਿਆਂ ਨੂੰ, ਸਾਡੀ ਉਸ ਭੈਣ ਨੂੰ। ਲੇਕਿਨ ਉਸ ਵਾਹਿਗੁਰੂ ਦੇ ਅੱਗੇ ਕਿਸੇ ਦਾ ਵੀ ਜੋੜ ਨਹੀਂ ਚੱਲਦਾ। ਇੱਕ ਗੱਲ ਜ਼ਰੂਰ ਕਹਿ ਸਕਦੇ ਹਾਂ ਕਿ ਇਹੋ ਜਿਹੇ ਪਰਿਵਾਰ, ਇਹੋ ਜਿਹੇ ਬਜ਼ੁਰਗ ਜਦ ਆਪਣੇ ਪਰਿਵਾਰ ਨੂੰ ਵਧੀਆ ਸੰਸਕਾਰ ਦੇ ਕੇ ਵਧੀਆ ਪਰਵਰਿਸ਼ ਕਰਕੇ ਜਾਂਦੇ ਹਨ, ਤਾਂ ਕਹਿੰਦੇ ਹਨ ਕਿ ਜਿਸ ਤਰ੍ਹਾਂ ਕਿਸੇ ਮਾਲੀ ਨੇ ਆਪਣੀ ਫੁਲਵਾੜੀ ਨੂੰ ਬਹੁਤ ਵਧੀਆ ਤਰ੍ਹਾਂ ਸ਼ਿੰਗਾਰਿਆ ਹੁੰਦਾ ਹੈ, ਤਾਂ ਕੋਈ ਅਣਜਾਣ ਰਸਤੇ 'ਚ ਵੀ ਤੁਰਿਆ ਜਾਂਦਾ ਕਿਤੇ ਉਸੇ ਬੈਠ ਕੇ ਉਸਦੀ ਛਾਂ ਨੂੰ ਮਾਣਨ ਦੀ ਕੋਸ਼ਿਸ਼ ਕਰਦਾ, ਤਾਂ ਉਹਨਾਂ ਫੁੱਲਾਂ ਦੀ ਟਹਿਕ ਨੂੰ ਦੇਖ ਕੇ ਉਹ ਕਹਿੰਦਾ ਕਿ ਕਿੰਨਾ ਵਧੀਆ ਮਾਲੀ ਹੈ ਜਿਸਨੇ ਕਿੰਨੇ ਵਧੀਆ ਬੂਟੇ ਲਾਏ ਔਰ ਕਿੰਨੀ ਵਧੀਆ ਤਰੀਕੇ ਨਾਲ ਇਹਨਾਂ ਦੀ ਪਰਵਰਿਸ਼ ਕੀਤੀ ਹੈ। ਸੋ ਇਹੀ ਗੁਣ ਸਾਡੇ ਉਸ ਵੀਰ 'ਚ ਸਨ ਔਰ ਉਹਨਾਂ ਨੇ ਆਪਣੇ ਬੱਚਿਆਂ ਨੂੰ ਅੱਛੇ ਸੰਸਕਾਰ ਦਿੱਤੇ, ਜਿੱਥੇ ਅੱਜ ਉਹਨਾਂ ਦੇ ਬੇਟੇ ਰਜੇਸ਼ ਮਿੰਟੂ ਜੀ ਵਿਦੇਸ਼ ਦੇ ਵਿੱਚ ਸੈਟਲ ਹਨ, ਟਿੰਕੂ ਘਈ ਜੀ ਸ਼ਹਿਰ ਦੇ ਪ੍ਰਧਾਨ ਹਨ ਔਰ ਉਹਨਾਂ ਦੀ ਬੇਟੀ ਸਵਿਤਾ ਆਪਣੇ ਸਹੁਰੇ ਪਰਿਵਾਰ ਦੇ ਵਿੱਚ
बहुत ही उन्होंने दिखी हुई सिक्ख्या के मुताबिक अपनी जो है जिम्मेवारियां निभा रहे हैं। पर अंत सारिया गलों का यही है कि होना उही है जो उस परमात्मा को मंजूर होना है। सो असी परमात्मा दे अगे यही अरदास कर सकते हाँ कि परमात्मा वो वीर जो अचनचेत सबनों विछोड़ा दे के चले गया, सबनों उस मौत के सदमे जो बाहर कढ़न लई परमात्मा अपना मेहर भरे हाथ रखे और बच्चों परिवार को सारियां नू समाज नू खास तौर पर जरूरी नहीं होंदा कि हर बंदा कोई राजनीतिक होवे जां कोई बंदा बहुत वड्डे अहुदे ते होवे, लेकिन उस इंसान ने समाज के विच वितर के समाज के लिए की कीता है बहुत वड्डी चीज़ है और ये एक बहुत वड्डा खजाना लैके साडे वीर सुदेश घई जी इत्थों गए हैं। और जिन्नी देर ये उन्हां दा इस संसार के विच वाकई पुत पोते अगे तो अगे जिदा यह परिवार चलना है उन्हां दा नाम जीवित रहेगा, शरीरक तौर पर साढ़े जो चले गए हैं लेकिन उन्हां दी वधिया सोच वधिया काम दे नाल साढ़े हमेशा जीवित रहेंगे। सो असी उस परमात्मा अगे सारे जने रल के अरदास करिए ये परमात्मा अगर दुनियादारी जो विचरते हुए उस वीर तो कभी भी कोई उन्नी की होवी के होवे वो सारिया चीज़ों का उसनों माफ़ी दे के अपने चरणों निवास देवे और पिछे परिवार को समाज को ये भाणा मनन का बल बख्शे। सो मैं अपनी पार्टी भारतीय जनता पार्टी वालों श्रद्धा के फुल भेट करती हुई फिर परमात्मा अगे ही अरदास करती हाँ कि परमात्मा अपने चरणों निवास देवे और पिछे परिवार को भाणा मनन का बल बख्शे। और एक गल मैं बेनती थानू सारियां नू जरूर करनी है, तुसी बड़ी वड्डी हाजरी च बैठे हो, इह समाज एक बहुत वड्डी चीज़ हुंदी है। समाज दे विच जदों असी किसी नू कोई जिम्मेवारी दिंदे हां जां कोई कार्ज करदे हां तां उसदा एक मतलब हुंदा है। पर मैनू बड़ा अफसोस हुंदा है कि पंडित जी जदों स्टेज ते अनाउंस करदे हां कि हुण पगड़ी दी रस्म होवेगी असी सारे पंडाल खाली करके चले जांदे हां। वीरो जिंदगी पता नहीं किदे कोल किन्ना समा है लेकिन जदों असी इस कार्य दे विच बैठ के उस परिवार का हौसला बढ़ाते हाँ और जदों वो परिवार पगड़ी बच्चे बन के खड़े हो के थोड़े ये धन्यवाद करते हैं कि तुसी साढ़े दुख च हाजिर होने आए हो तो उन्होंने बच्चों ने भी महसूस होंदा है कि अज सारा समाज का जिहड़ा हथ है साड़ी पिठ ते है। सो मेरी ये बेनती जरूर कबूल करो, इन्ना क टाइम आप जरूर रखिए कि जदों पंडित जी आरती करते हैं उस आरती भी शामिल होइए और जिन्नी देर बच्चे पगड़ी बन के अपने उत्थे नहीं खड़े होंगे उन्नी देर बैठिए कामकार जिंदगी इदा ही चलते रहने हैं। जिन्नी तेजी जिन्नी काली च वीर साडा चले गया परमात्मा ने पावन हजूरी च बैठे बहुत ही सत्कारयोग मेरे बुजुर्गों मेरी माताओं नौजवान साथियों अज आप सारे मैं समझदा बहुत ही ज़्यादा दुख की घड़ी चकत्र हुए हैं। साढ़े बहुत ही सत्कारयोग सुदेश घई जी जिहड़े कि अचानक सानू सारयां नू संजीवी विछोड़ा दे के इस दुनिया तो चले गए। जिवें मेरे तो पहला बुलारिया ने दस्या कि कोई इहो जी गल नहीं सी, बिल्कुल ठीक सी सेहत उन्हां दी, सारी अपनी रूटीन फॉलो की, लोगों मिल के आए, सैर की, खाना खा रहे सी, पर जिवें परमात्मा नू कुछ होर मंजूर सी एक बहाना बन गया और वो चले गए। मैं ज़्यादा लंबा लैक्चर नहीं दूंगा क्योंकि समा पहला ही बहुत ज़्यादा हो चुका और जड़िया गल्लां मेरे तो पहला सारिया ने कीतिया गल्लां तां उही है सारिया। मैं सिर्फ इन्ना कह सकदा कि अज दा जिहड़ा कट्ठ आ इहनूं देख के पता चलता कि इस परिवार की समाज विच की छवि आ, की इन्हां दी कमाई आ। पर मैं समझदा कि यह लाला जी का आशीर्वाद आ अपने परिवार से जो उन्होंने अपने बच्चों नूं मेरे बड़े वीर मिंटू जी नूं टिंकू जी नूं जिहड़ी उन्होंने सेध दित्ती और अज एक वधिया ढंग नाल उह समाज विच विचर रहे आ, लोक सेवा नाल जुड़े हुए आ, शहर के प्रधान ने। ताई हुंदा
जे घरदियां दा आशीर्वाद होवे इक वधिया घरदियां तो सेहत मिली होवे सो लाला जी की परवरिश कोई कमी कोई देख नहीं सकता कोई कमी कोई कह नहीं सकता और जिवें दस्या गया कि इस परिवार के उपर बहुत जिहड़ा तुसीं कह लो कि पोलिटिकल वेंडेटा जिहड़ा हुंदा रहा मैं बहुत इहदी इस गल दे विच नहीं पाऊंगा किसी नूं चंगा माड़ा कहना मैं ठीक नहीं समझदा पर इस परिवार ने हर समय चो यह गुजर के गया और जिहड़ा पार्टी का झंडा इन्होंने हमेशा बुलंद रख्या और मैं मान नाल गल कह सकदा इत्थे चौधरी साहब भी बैठे आ मानयोग स्पीकर साहब भी आए आ स्पीकर साहब तो सारा कुछ जानते इस इलाके बारे अज चौधरी साहब की जित हुई है या मेरी जित हुई है तो कितें ना कितें जिते नवांशहर या बलाचौर के लोगों का बहुत बड़ा योगदान रहा थोड़े आशीर्वाद ना होया इस परिवार का भी एक बहुत बड़ा मैं समझदा योगदान रहा कि परमात्मा ने अजे दिन दिखाए सो इस दुख की घड़ी मैं अपने वालों अपने परिवार वालों कांग्रेस पार्टी वालों परमात्मा मोरे यही अरदास करदा कि जिहड़ी बिछड़ी रूह है उन्होंने अपने चरणों च निवास बख्शन पिछे परिवार को भाणा मन्नण का बल बख्शन ओम शांति शांति शांति। कैप्टन अमरिंदर सिंह जी उन्होंने वालों उन्होंने कैप्टन संदीप संधु जी OSD साहब उन्होंने वालों भी शोक मत आया है। इस तरह लोकल बॉडी मिनिस्टर सरदार नवजोत सिंह जी सिद्धू उन्होंने वालों भी शोक मत आया है। सबका केंद्रीय मंत्री मैडम अंबिका सोनी जी मैंबर राज्यसभा वालों भी शोक मत आया है। सरदार रवनीत सिंह जी बिटू मैंबर पार्लीमेंट लोकसभा हलका लुधियाना वालों भी शोक मत आया है। इस तरह नगर कौंसल बंगा वालों श्री रघुनाथ सिद्ध मंदिर बाबा बालक नाथ कमेटी माछीवाड़ा तो दाणा मंडी आड़ती एसोसीएशन बलाचौर वालों श्री गोपाल गौशाला बलाचौर वालों अते पंजाब केसरी ग्रुप जलंधर वालों उन्होंने वालों भी शोक मते आए हैं। हुण मैं बेनती करा मानयोग चौधरी दर्शन लाल जी मंगूपर हलका विधायक बलाचौर वो आके परिवार के नाल अपना दुख साझा कर। पंडित जी अज साडे दुख की घड़ी च बहुत पहुंचे बहुत ही सत्कारयोग राणा KP स्पीकर साहब उन्होंने जी MLA बलाचौर होर भी बख बख पार्टियां दे लीडर साहबान मेरे बजुर्ग नौजवान मेरिया भैन मातावान अज का इकट्ठे दसता है शैलेश कुमार जी ने लाला जी ने अपनी जिंदगी दे विच क्या कमाई करके गए वो बहुत वड्डी कमाई करके गए कहने उन्हें जिहा जिरी लिखिया तिहा वो कमाई कले आवे नानका सजे आ उहदे हुक्म नाल ही बंदा आता वो हुक्म नाल ही जाता है। पर जिस तरह मेरे तो पहला महान सिंह जी ने बड़े विस्तार उन्होंने जीवनी बारे भी दसिया है मेनका जी ने भी दसिया है। वैसे मैं एक गल जरूर कहंगा लाला जी ने जिहदी वाह फड़ी उम्र के कदी छड्डी नहीं इन्होंने सारा जीवन अपना बहुत वधिया बतीत किया चाहे आड़त का काम किया चाहे पोलिटिकल लाइफ की गल मैं दसदा इस तो पहला भी टिंकू जी ने शहर वासियों ने जिम्मेवारी सौंपी सी बड़े बेखूबी बहुत वधिया ढंग नाल पर मैं जरूर कहंगा जिस तरह अंगद जी ने कहा मेरे इलेक्शन विच मैं कहण ते गरीब नहीं करांगा कई परिवार ने जिहड़ा हैगा बहुत वड्डा इन्होंने जो जिम्मेवारी सुदेश जी ने लई सी वो पूरी की जे वो बीमार होए हैं मैं अज तो तुहानू दसना चाहना भी जिहड़ा उन्होंने आखिरी समा है उस तो 5-7 दिन पहले टिंकू जी ने धक्के नाल भेजे DMC भी तुसी चैक करा के आओ वो कहिंदे जां मैनूं कोई तकलीफ ही नहीं मैं जाना ही नहीं हैगा पर नहीं इन्होंने फिर भेजे उत्थे सारियां रिपोर्टां ठीक आईयां कोई उन्होंने दुख नहीं सीगा कोई बीमारी नहीं सी उस दिन मैं तो चेयरपर्सन पहला दस्या भी किसी संस्कार विच भी जाके आए सारे मित्र दोस्तों नूं मिल के आए और रात को कृष्ण नाटक देखने वो भी देखा गल कह मेरा भाव है भी उन्होंने जिहड़ी मौत आई वो साधु संतां लई आई है एक बहाना बनिया पर फिर भी इस परिवार तो रिहा नहीं गया फिर भी नवां शहर लैके गए पर उन्होंने कहा नहीं इसका 15-20 मिनट हो गए भी इन्हों का हो गया
इस तो पहला जे 20-25 दिन पहला लड़की सप्ता जी और दमाद 20-25 दिन पहले कनेडा गए थे पर फिर उन्होंने जोड़ा वापस आना पाया। मेरे ना काफ़ी गल् कर लेंगे सके असं जरूर जाते थे पर उन्होंने जी तैयारी सी कनेडा जाने की सी मैं कहते कनेडा जाना तुम भी नाल मैं चलो मैं बड़ा कहना मैं कहा चलो तुम पहला चलो फिर मैं आऊँगा कहना इकट्ठे चलना पर तैयारी कनेडा की की परमात्मा ने तैयारी किसी होर पास कर दी जो परमात्मा मंजूर है होना उ है पर मैं अज शहर वासियों का भी धन्यवाद करता हाँ टेंकू जी ने वैसे मैं जो इकट्ठे होना असं यही कहना कि टेंकू इलाके का विकास करना शहर का विकास करना लोग याद करना पर यह उसी लिया चलिया वा टेंकू जी पूरा इलाके का बड़ा चौर का विकास कर रहा मैं शहर वासियों का बड़ा धन्यवाद करना हाँ जिन्हें कि इन्होंने इन्हें कंधियों को जिम्मेवारी सौंपी हैगी है। अज मैं हमेशा ही उन्होंने इलाके की विकास के वास्ते काम कहना होर कोई काम नहीं कहना अज इन्होंने लक्ष्य मिंटू जी आए मेरे ख्याल अजे 8-9 महीने होए तो इंतजार उत्थे करते सके फादर जी उत्थे आएंगे पर आना इन्हों कोई होर पासे पै गया पर भाई मौत टल सच्चाई है मौत को अगे पिछे कोई कर नहीं सकिया पर अज का इकट्ठ दसदा है भाई सुदेश नाला जी ने क्या कुछ करके गए क्या कमाई की है पर अज उन्होंने सपुत्रां नूं भी पता लग जाता जिहां सरदार महा सिंह ने जा कहा सी भाई सपुत एक कपुत होंगे एक सपुत सच मनो इन्होंने दोनों सपुत्र जिहड़े हैगे सपुत है जिन्होंने एक कनेडा दे विच बहुत बड़ा नाम बनाया साढ़े बड़ा चौर साढ़े पूरे इलाके का टेंकू कई जी ने जिहड़ा हैगा पूरे बड़ा चौर नहीं मैं कह सकता मैं तो पूरे जिले के कह सकता या पंजाब दे विच भी प्रधानों में बहुत वधिया जिहड़ा हैगा काम कर रहे हैं जिहड़ा कि बड़ा चौर में भी ये 10वें 11वें नंबर से लिया है जिथे कि ना ही नहीं पहला बड़ा चौर का गल कहने का सारे कई परिवार की हिम्मत हैगी है। अज जे स्पीकर साहब की गल करिए साढ़े मैं कह सकता बड़ा चौर के नाल जिहड़ा इन्हों का प्यार है खेत है तो इन्ना किसी का नहीं है मैनू भी 24 घंटे ही प्रेरणा दें कहते हैं चौधरी साहब तगड़ा होकर काम कर किसी चीज़ की कमी नहीं आ देवे टेंकू में भी यही कहने भी कोई फंडा की नहीं कमी आ कर असी तो राणा जी हमेशा ऋणी रहने तो परमात्मा ने पोस्ट भी ऐसी देती इस इलाके मैं कहना भी विधानसभा के स्पीकर साहब न गॉड कहा गया भी एड्डी सानू साड़ी सारी बड़ा चौर हल्के नहीं सारे बड़ा चौर जिले में और रोपड़ जिले में बड़ा यदा भी फकर वाली गल है। बाकी मैं जिन्हें भी अच्छ तुम आए हैं बड़ी मैं अज जिन्ना मैं बड़ा दुख है श्री लाला जी के जान का मैं एक खुशी अब महसूस होंगी है भी एड्डा बड़ा प्यार वह बखेर के गए हैं कि लोग बख बख पार्टियां क्या पिंडों तो क्या शहर तो क्या नवा शहर तो साढ़े प्रधान जी आए होर भी जिन्हें भी बख बख शहर तो आए हैं एड्डा व्डा वो प्यार बखेर के गए हैं पर मैं अज उन्होंने दोनों सपुत्रों अपने टेंकू जी ने भी और मिंटू जी ने भी उन्होंने भी पद चलना तो थोड़ू चलन की लड़ है तो अभी चलते भी है चल भी रहे हैं पर भी मैं फिर भी दोबारे कहाँगा भी जिस तरह लोग चाहते हैं उन्होंने चिन्ह चल के असी पूरा उतरने की कोशिश तुम करो बाकी समाज इलाका थोड़े नाल है तुम जो भी याद करे वो 24 घंटे हाजिर आ मैं अपने वालों उन्होंने लाला जी ने शरदा के फल भेंट करदा और ईश्वर अगे प्रार्थना करदा उस बिछड़ी आत्मा परमात्मा अपने चरणों में नवास देवे पिछे परिवार के सारे रिश्तेदार दोस्तों को यह भाणा मन का वल बख्शे। श्री सुरेंद्र कुंदरा जी प्रधान नगर कौंसल माछीवाड़ा राणा कुलदीप सिंह जी जाड़ला जनरल सकत्र PPCC श्री ललित मोहन पाठक बल्लू जी प्रधान नगर कौंसल नवांशहर श्री भारत भूषण गोयल जी प्रधान नगर कौंसल बंगा श्री दीपक अलोरी जी मानयोग SSP साहब श्री नरेश डोगरा जी मानयोग SSP साहब चौधरी RP सिंह जी समाज सेवी रिकी बजाज जी चौधरी प्रेमचंद भीमा जी बुलारा पंजाब प्रदेश कांग्रेस गिरधारी लाल जी कटाणा समिति मैंबर नरेश चेची जी MC साहब लाल बहादुर गांधी जी MC साहब तिलक राज सूर जी प्रधान ब्लाक कांग्रेस सड़ोआ हरजीत सिंह जी जाडली प्रधान ब्लाक कांग्रेस बलाचौर चौधरी रामजी दास भुंबला MD MR सिटी स्कूल
ਇਹਨਾਂ ਸਾਰਿਆਂ ਤੋਂ ਮੈਂ ਦੋਨੋਂ ਹੱਥ ਜੋੜ ਕੇ ਮਾਫੀ ਚਾਹੁੰਦਾ ਕਿਉਂਕਿ ਸਮੇਂ ਦੀ ਘਾਟ ਕਰਕੇ ਸਮਾਂ ਨਹੀਂ ਦੇ ਸਕਾਂਗਾ। ਅੰਤ ਦੇ ਵਿੱਚ ਬਹੁਤ ਸਤਿਕਾਰ ਦੇ ਨਾਲ ਮੈਂ ਬੇਨਤੀ ਕਰਾਂ ਮਾਨਯੋਗ ਸਪੀਕਰ ਸਾਹਿਬ ਰਾਣਾ ਕੰਵਰਪਾਲ ਸਿੰਘ ਜੀ ਉਹ ਆਪ ਸਾਰਿਆਂ ਦੇ ਰੂਬਰੂ ਹੋਣਾ ਅਤੇ ਆਪਣੇ ਪਰਿਵਾਰ ਦੇ ਨਾਲ ਆਪਣਾ ਦੁੱਖ ਸਾਂਝਾ ਕਰਨ। ਰਾਣਾ ਕੰਵਰਪਾਲ ਸਿੰਘ ਜੀ ਗਰੜ ਪੁਰਾਣ ਜੀ ਦੀ ਹਾਜ਼ਰੀ 'ਚ ਬੈਠੇ ਪੂਜਿਆ ਪੰਡਿਤ ਜੀ ਅੱਜ ਦੀ ਇਸ ਸ਼ੋਕ ਸਭਾ 'ਚ ਬਿਰਾਜਮਾਨ ਭਰਾਓ ਭੈਣੋ ਮੇਰੇ ਤੋਂ ਪਹਿਲਾਂ ਬਹੁਤ ਸਾਰੇ ਵਿਦਵਾਨ ਬੁਲਾਰਿਆਂ ਨੇ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਕਿ ਪਿਛਲੇ ਦਿਨੀ ਸਾਡੇ ਸਭ ਦੇ ਪਿਆਰੇ ਸੁਦੇਸ਼ ਕੁਮਾਰ ਜੀ ਕਈ ਸਾਹਿਬ ਸਾਡੇ ਤੁਹਾਡੇ ਕੋਲੋਂ ਹਮੇਸ਼ਾ ਵਾਸਤੇ ਰੁਖਸਤ ਹੋ ਗਏ ਚਲੇ ਗਏ। ਕਹਿੰਦੇ ਜੋ ਆਇਆ ਸੋ ਚੱਲ ਸੀ ਸਭ ਕੋ ਆਈ ਵਾਰੀ ਆ ਕਿ ਜੱਗ ਦੀ ਰੀਤ ਹੈ ਕਿ ਜੋ ਵੀ ਸਥਾਨੀ ਦੁਨੀਆਂ 'ਚ ਆਇਆ ਉਹ ਚਲਿਆ ਗਿਆ ਇੱਥੇ ਹਮੇਸ਼ਾ ਰਹਿਣ ਦਾ ਸਬੱਬ ਕਿਸੇ ਨੂੰ ਮਿਲਿਆ ਨਹੀਂ। ਵੱਡੇ ਵੱਡੇ ਸੰਤ ਮਹਾਂਪੁਰਸ਼ ਪੀਰ ਫਕੀਰ ਔਲੀਏ ਪੈਗੰਬਰ ਜਿਨ੍ਹਾਂ ਦਾ ਸਵੇਰੇ ਉੱਠ ਕੇ ਨਾਂ ਲਈਦਾ ਇਨਸਾਨ ਔਖੇ ਟਾਈਮ ਜਿਨ੍ਹਾਂ ਦਾ ਸਹਾਰਾ ਲੋਚਦਾ ਆਖਰ ਉਹ ਵੀ ਇਸ ਦੁਨੀਆਂ 'ਚੋਂ ਚਲੇ ਗਏ। ਜੇ ਪੀਰ ਫਕੀਰ ਨਹੀਂ ਰਹੇ ਤਾਂ ਵੱਡੇ ਵੱਡੇ ਜ਼ੋਰਾਵਰ ਲੋਕ ਜਿਹੜੇ ਕਹਿੰਦੇ ਸੀ ਕਿ ਕਾਲ ਨੂੰ ਵੀ ਮੰਜੇ ਦੇ ਪਾਵੇ ਨਾਲ ਬੰਨਿਆ ਵੱਡੇ ਵੱਡੇ ਪਰਿਵਾਰ ਸੀ 1 ਲੱਖ ਪੂਤ 1.25 ਲੱਖ ਨਾਤੀ ਤੈ ਰਾਵਣ ਕਰ ਦੀਆ ਨਾ ਬਾਤੀ ਲੰਕਾ ਸਾ ਕੋਟ ਸਮੁੰਦ ਸੀ ਖਾਈ ਤੈ ਰਾਵਣ ਕਰ ਥੋ ਨਾ ਪਾਈ। ਇੱਦਾਂ ਦੇ ਲੋਕ ਵੀ ਇਸ ਦੁਨੀਆਂ 'ਚੋਂ ਚਲੇ ਗਏ ਔਰ ਜਿਹੜੇ ਅਵਤਾਰੀ ਪੁਰਸ਼ ਹੋਏ ਆ ਉਹਨਾਂ ਨੇ ਵੀ ਪਰਦਾ ਕੀਤਾ ਭਾਵੇਂ ਦੁਨਿਆਵੀ ਤੌਰ 'ਤੇ ਸੀ। ਗੁਰੂ ਮਹਾਰਾਜ ਦਸਮ ਪਾਤਸ਼ਾਹ ਵਚਿੱਤਰ ਨਾਟਕ 'ਚ ਫਰਮਾਉਂਦੇ ਆ ਜਿੱਥੇ ਰਾਮ ਹੋਏ ਅੰਤ ਸਭੇ ਹੋਏ ਭਗਵਾਨ ਰਾਮ ਦੇ ਵੀ ਜਿਤਨੇ ਅਵਤਾਰ ਹੋਏ ਆਖਰ ਇਸ ਫਾਨੀ ਦੁਨੀਆਂ 'ਚੋਂ ਚਲੇ ਗਏ। ਇੱਥੇ ਰਹਿਣ ਦਾ ਮੌਕਾ ਹਮੇਸ਼ਾ ਕਿਸੇ ਨੂੰ ਮਿਲਿਆ ਨਹੀਂ ਇਹ ਇੱਕ ਤਲਖ ਹਕੀਕਤ ਹੈ। ਇਹ ਵੀ ਸੱਚਾਈ ਆ ਕਿ ਹਮੇਸ਼ਾ ਰਹਿਣਾ ਕਿਸੇ ਨੇ ਨਹੀਂ ਪਰ ਇਹ ਵੀ ਨਾਲ ਦੀ ਨਾਲ ਹੈ ਕਿ ਜਿਹੜਾ ਵਿਛੋੜੇ ਦਾ ਦਰਦ ਹੈ ਇਹ ਇੰਨਾ ਡੂੰਘਾ ਹੈ ਕਿ ਇਹਨੂੰ ਬਰਦਾਸ਼ਤ ਕਰਨਾ ਸਭ ਤੋਂ ਔਖਾ ਹੈ। ਜੇ ਬੰਦਾ ਸਵੇਰ ਨੂੰ ਘਰੋਂ ਕਿਸੇ ਕੰਮ ਚਲਿਆ ਜਾਏ ਸ਼ਾਮ ਨੂੰ ਸਮੇਂ ਸਿਰ ਵਾਪਸ ਨਾ ਆਏ ਅਤੇ ਘਰ ਵਾਲੇ ਦਰਵਾਜ਼ੇ 'ਤੇ ਖੜ੍ਹੇ ਹੋ ਹੋ ਕੇ ਡੀਕਦੇ ਨੇ ਪਰ ਜੇ ਪਤਾ ਹੋਏ ਕਿ ਜਿਹੜਾ ਚਲਿਆ ਗਿਆ ਇਹਦਾ ਜਾਣਾ ਸਦੀਵੀ ਹੈ ਇਹਨੇ ਹੁਣ ਮੁੜ ਕਦੇ ਆਉਣਾ ਨਹੀਂ ਇਹਦਾ ਹੁਣ ਚਿੱਠੀ ਪੱਤਰ ਮਿਲਣਾ ਨਹੀਂ ਅਤੇ ਉਹ ਜਾਣ ਵਾਲਾ ਵੀ ਜੇ ਸੁਦੇਸ਼ ਜੀ ਵਰਗਾ ਪਰਿਵਾਰ ਦਾ ਮੁਖੀ ਹੋਵੇ ਜਿਹਨੇ ਸਮਾਜ ਦੀ ਸੇਵਾ ਕੀਤੀ ਹੋਵੇ ਆਪਣੇ ਪਰਿਵਾਰ ਨੂੰ ਚੰਨ ਲਾਏ ਹੋਣ ਆਪਣੇ ਮਿੱਤਰ ਦੋਸਤ ਰਿਸ਼ਤੇਦਾਰਾਂ ਦੀ ਖਿਦਮਤ ਕੀਤੀ ਹੋਏ ਆਪਣੇ ਪਰਿਵਾਰ ਨੂੰ ਅੱਗੇ ਲਿਜਾਣ ਵਿੱਚ ਵੱਡਾ ਯੋਗਦਾਨ ਪਾਇਆ ਹੋਵੇ ਇਹੋ ਜਿਹਾ ਬੰਦਾ ਚੱਲਿਆ ਜਾਏ ਫਿਰ ਉਹ ਕਹਿੰਦੇ ਨੇ ਵਿਰਹ ਵਿਰਹ ਆਖੀਏ ਵਿਰਹ ਤੂੰ ਸੁਲਤਾਨ। ਵਿਛੋੜੇ ਦਾ ਜਿਹੜਾ ਦਰਦ ਹੈ ਇਸ ਤੋਂ ਵੱਡਾ ਫਿਰ ਹੋਰ ਕੋਈ ਦਰਦ ਹੁੰਦਾ ਨਹੀਂ ਇਸ ਦਰਦ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਇਹ ਕੇਵਲ ਮਹਿਸੂਸ ਕੀਤਾ ਜਾ ਸਕਦਾ ਅਤੇ ਮਹਿਸੂਸ ਵੀ ਉਹ ਕਰ ਸਕਦਾ ਜਿਹਨੇ ਇਹ ਦਰਦ ਆਪਣੇ ਪਿੰਡੇ 'ਤੇ ਹਟਾਇਆ ਹੋਵੇ ਜਿਹੜਾ ਇਸ ਦਰਦ 'ਚੋਂ ਨਿਕਲਿਆ ਹੋਵੇ ਉਹਨੂੰ ਮਹਿਸੂਸ ਹੁੰਦਾ ਕਿ ਇਹ ਵਿਛੋੜੇ ਦਾ ਦਰਦ ਕਿੱਡਾ ਡੂੰਘਾ ਹੈ ਅਤੇ ਕਿੱਡਾ ਤਕਲੀਫ ਹੈ। ਸੋ ਅੱਜ ਇਸ ਦਰਦ ਦੇ ਵਿੱਚ ਮੇਰੇ ਤੋਂ ਪਹਿਲਾਂ ਰੌੜੀ ਸਾਹਿਬ ਬੜੀ ਲੰਬੀ ਗੱਲ ਕਰਕੇ ਗਏ ਬਹੁਤ ਅਰਥਪੂਰਨ ਗੱਲਾਂ ਕਰਕੇ ਗਏ ਸਾਰੇ ਸਾਥੀ ਬੈਠੇ ਜਿਹੜੇ ਬੈਠੇ ਦੇ MLA ਸਾਹਿਬਾਨ ਹੋਰ ਸਾਰੇ ਸਾਥੀ ਕਿ ਇਹ ਮਹਾਰਾਜ ਦਾ ਇੱਕ ਭਾਣਾ ਐਸਾ ਹੈ ਕਿ ਇਹਨੂੰ ਮੰਨਣ ਤੋਂ ਬਿਨਾਂ ਇਨਸਾਨ ਕੋਲ ਕੋਈ ਚਾਰਾ ਨਹੀਂ ਹੈ ਇਨਸਾਨ ਕੁਛ ਕਰ ਨਹੀਂ ਸਕਦਾ ਆਖਰ ਰੋ ਧੋ ਕੇ ਕੁਛ ਦਿਨਾਂ ਤੋਂ ਬਾਅਦ ਇਨਸਾਨ ਫਿਰ ਥੱਕ ਹਾਰ ਕੇ ਬੈਠ ਜਾਂਦਾ। ਇਸੇ ਕਰਕੇ ਵੱਡੇ ਵਡੇਰਿਆਂ ਨੇ ਦਸਤੂਰ ਬਣਾਇਆ ਕਿ ਅਸੀਂ ਖੁਸ਼ੀ 'ਚ ਵੀ ਇਕੱਠੇ ਹੋਈਦਾ ਅਸੀਂ ਗਮ 'ਚ ਵੀ ਇਕੱਠੇ ਹੋਈਦਾ। ਖੁਸ਼ੀ ਜਿਹੜੀ ਵੰਡਣ ਨਾਲ ਵੱਧਦੀ ਹੈ ਜਿਹੜਾ ਦੁੱਖ ਹੈ ਉਹ ਵੰਡਣ ਨਾਲ ਘੱਟਦਾ ਅਤੇ ਅੱਜ ਇਸ ਦੁੱਖ ਨੂੰ ਵੰਡਣ ਵਾਸਤੇ
ਸਾਰੀਆਂ ਹੀ ਕਿੰਨੀਆਂ ਹੀ ਸਮਾਜਿਕ ਧਾਰਮਿਕ ਅਤੇ ਬਾਕੀ ਹੋਰ ਜਥੇਬੰਦੀਆਂ ਜਿਹੜੀਆਂ ਰਾਜਨੀਤਿਕ ਆਗੂ ਇੱਡੀ ਵੱਡੀ ਤਾਦਾਦ ਵਿੱਚ ਆਏ ਹੈ ਕਿ ਉਹਨਾਂ ਨੇ ਮਹਿਸੂਸ ਕੀਤਾ ਕਿ ਅੱਜ ਕਈ ਪਰਿਵਾਰ ਨੂੰ ਜਿਹੜੀ ਤਕਲੀਫ ਹੋਈ ਹੈ ਇਹ ਆਪਾਂ ਦੁੱਖ ਚੱਲ ਕੇ ਵੰਡਣਾ। ਸੋ ਮੇਰਾ ਲੰਬੀ ਗੱਲ ਨਾ ਕਰਦਾ ਹੋਇਆ ਮੈਂ ਇਹ ਕਹਿਣਾ ਚਾਹੁੰਦਾ ਹੈ ਕਿ ਇਹ ਦੁੱਖ ਅਸਹਿ ਅਤੇ ਅਕਹਿ ਹੁੰਦਾ ਹੈ ਪਰ ਇਹਦੇ 'ਚ ਕੀਤਾ ਕੁਛ ਨਹੀਂ ਜਾ ਸਕਦਾ, ਇਹ ਆਖਰ ਬਰਦਾਸ਼ਤ ਕਰਨਾ ਪੈਂਦਾ। ਜਾਣਾ ਸਭ ਨੇ, ਕਬੀਰ ਜੀ ਕਹਿੰਦੇ ਵੈਦ ਬੂਹਾ ਰੋਕੀ ਬੂਹਾ ਬੂਹਾ ਕੁੱਲ ਸੰਸਾਰ, ਨਾ ਵੈਦ ਨੇ ਰਹਿਣਾ ਨਾ ਰੋਗੀ ਨੇ ਰਹਿਣਾ। ਔਰ ਆਖਰ ਦੇ ਵਿੱਚ ਇਹ ਸਾਡੇ ਧਾਰਮਿਕ ਗ੍ਰੰਥ ਚਾਹੇ ਪਵਿੱਤਰ ਗੁਰੂ ਗ੍ਰੰਥ ਸਾਹਿਬ ਹੈ, ਚਾਹੇ ਪਵਿੱਤਰ ਗੀਤਾ ਹੈ, ਚਾਹੇ ਗਰੜ ਪੁਰਾਣ ਹੈ, ਇਹਨਾਂ ਦਾ ਮਕਸਦ ਵੀ ਇਹੀ ਹੈ ਕਿ ਕਿਸੇ ਨਾ ਕਿਸੇ ਢੰਗ ਨਾਲ ਇਨਸਾਨ ਦਾ ਜਿਹੜਾ ਮਨੋਬਲ ਹੈ ਉਹ ਠੀਕ ਕੀਤਾ ਜਾਏ, ਉਹਨੂੰ ਹਕੀਕਤ ਤੋਂ ਵਾਕਫ ਕਰਾਇਆ ਜਾਏ। ਔਰ ਉਸ ਹਕੀਕਤ ਨੂੰ ਵਾਕਫ ਕਰਾਉਣ ਵਾਸਤੇ ਕਬੀਰ ਸਾਹਿਬ ਕਹਿੰਦੇ ਕਹਿੰਦੇ ਬਹੁਤ ਦੂਰ ਚਲੇ ਗਏ, ਕਹਿੰਦੇ ਅਵਰ ਬੂਹਾ ਤਾਂ ਸੋਗ ਕਰੀਜਾ ਤਾਂ ਕਰੀਜਾ ਜੋ ਆਪਰ ਜੀਜਾ। ਉਹ ਕਹਿੰਦੇ ਭਾਈ ਕਿਸੇ ਹੋਰ ਦੇ ਜਾਣ ਦਾ ਤਾਂ ਸੋਗ ਤਾਂ ਕਰੀਏ, ਜੇ ਆਪਾਂ ਨਾ ਜਾਣਾ ਹੋਇਆ ਤਾਂ ਜਿੱਥੇ ਸੁਦੇਸ਼ ਜੀ ਗਏ ਹੈ ਉੱਥੇ ਆਪਾਂ ਸਾਰਿਆਂ ਨੇ ਜਾਣਾ। ਸੋ ਇਹ ਸਾਰਾ ਜਿਹੜਾ ਸਿਲਸਿਲਾ ਇਹ ਸਾਰਾ ਤਾਣਾ ਬਾਣਾ ਇਸੇ ਕਰਕੇ ਬੁਣਿਆ ਕਿ ਸਮਾਜ ਚੱਲਦਾ ਰਹੇ ਔਰ ਇਸ ਭਾਣੇ ਨੂੰ ਅਸੀਂ ਬਰਦਾਸ਼ਤ ਕਰ ਸਕੀਏ। ਲੇਕਿਨ ਜਾਣਾ ਵੀ ਸਭ ਨੇ ਹੈ, ਕੁਛ ਲੋਕ ਦੋ ਤਰ੍ਹਾਂ ਦੇ ਲੋਕ ਦੁਨੀਆਂ 'ਚ ਆਉਂਦੇ ਆ, ਕੁਛ ਲੋਕ ਹੈ ਉੱਚੀਆਂ ਪਦਵੀਆਂ ਹਾਸਿਲ ਕਰਦੇ ਹੈ, ਧਨ ਕਮਾਉਂਦੇ ਹੈ, ਉਹ ਵੀ ਚੰਗੇ ਹੈ ਆਪਣੀ ਜਗ੍ਹਾ। ਲੇਕਿਨ ਕੁਛ ਲੋਕ ਹੈ ਜਿਹੜੇ ਆਪਣਾ ਤਾਂ ਕਰਦੇ ਹੈ, ਆਪਣੇ ਪਰਿਵਾਰਾਂ ਦਾ ਤਾਂ ਕਰਦੇ ਹੈ, ਉਹਦੇ ਨਾਲ ਨਾਲ ਆਪਣੇ ਆਲੇ ਦੁਆਲੇ ਦਾ ਵੀ ਕਰਦੇ ਹੈ। ਕਈ ਪਰਿਵਾਰ ਦੀ ਬਹੁਤ ਵੱਡੀ ਦੇਣ ਬਲਾਚੌਰ ਦੇ ਹਲਕੇ 'ਚ ਸ਼ੁਰੂ ਤੋਂ ਰਹੀ ਹੈ, ਮਹਾਰਾਜ ਦੀ ਕਿਰਪਾ ਇਸ ਪਰਿਵਾਰ 'ਤੇ ਹਮੇਸ਼ਾ ਬੜੀ ਰਹੀ ਹੈ। ਔਰ ਸੁਦੇਸ਼ ਜੀ ਵੀ ਬੇਸ਼ੱਕ ਅੱਜ ਸਾਡੇ 'ਚ ਨਹੀਂ ਰਹੇ, ਇੱਦਾਂ ਦੇ ਲਾਲ ਇੱਦਾਂ ਦੇ ਸਪੁੱਤਰ ਸਭ ਦੀ ਖਿਦਮਤ ਕਰਨ ਵਾਲੇ, ਸਭ ਦੀ ਸੇਵਾ ਕਰਨ ਵਾਲੇ, ਸਭ ਦੇ ਕੋਲ ਹਾਜ਼ਰ ਰਹਿਣ ਵਾਲੇ, ਉਹਨਾਂ ਨੂੰ ਜਿਹੜੇ ਬੱਚੇ ਭਗਵਾਨ ਨੇ ਦਿੱਤੇ ਹੈ, ਮੈਂ ਸਮਝਦਾ ਜ਼ਿੰਦਗੀ 'ਚ ਸਭ ਤੋਂ ਵੱਡੀ ਕਮਾਈ ਉਹਨਾਂ ਦੀ ਇਹ ਹੈ। ਮੈਂ ਤੁਹਾਨੂੰ ਵੀ ਪ੍ਰਾਰਥਨਾ ਕਰਦਾ ਕਿ ਜਿਸ ਢੰਗ ਨਾਲ ਤੁਸੀਂ ਅੱਜ ਤੱਕ ਇਸ ਪਰਿਵਾਰ 'ਤੇ ਆਸ਼ੀਰਵਾਦ ਰੱਖਿਆ, ਤੁਸੀਂ ਹਮੇਸ਼ਾ ਇਸ ਪਰਿਵਾਰ ਨੂੰ ਮੁਹੱਬਤ ਕੀਤੀ ਹੈ, ਤੁਸੀਂ ਹਮੇਸ਼ਾ ਇਸ ਪਰਿਵਾਰ 'ਤੇ ਹੱਥ ਰੱਖਿਆ, ਤੁਹਾਡਾ ਹੱਥ ਆਉਣ ਵਾਲੇ ਸਮੇਂ 'ਚ ਵੀ ਬਣਿਆ ਰਹੇ ਤਾਂ ਕਿ ਜਿਸ ਢੰਗ ਨਾਲ ਇਹ ਪਹਿਲਾਂ ਤੋਂ ਇੱਥੇ ਬੈਠ ਕੇ ਮੁਹੱਬਤਾਂ ਵੰਡਦੇ ਰਹੇ ਹੈ, ਇਹ ਮੁਹੱਬਤਾਂ ਵੰਡਦੇ ਰਹਿਣ, ਸਮਾਜ ਸੇਵਾ ਕਰਦੇ ਰਹਿਣ। ਬਹੁਤ ਸਾਰੀਆਂ ਗੱਲਾਂ ਹੋਰ ਕਈ ਕਿਸਮ ਦੀਆਂ ਕੀਤੀਆਂ, ਸੱਚੀ ਗੱਲ ਇਹ ਹੈ ਕਿ ਮੇਰਾ ਸਵਰਗ ਨਰਕ 'ਚ ਵਿਸ਼ਵਾਸ ਹੈ ਨਹੀਂ, ਬਹੁਤੇ ਸਾਰੇ ਮੰਨਦੇ ਹੈ, ਮੈਂ ਨਹੀਂ ਮੰਨਦਾ। ਪੰਡਿਤ ਮਦਨ ਮੋਹਨ ਮਾਲਵੀਆ ਬਿਮਾਰ ਹੋ ਗਏ, ਉਹਨਾਂ ਨੂੰ ਉਹਨਾਂ ਦੇ ਪਰਿਵਾਰ ਵਾਲੇ ਚੱਕ ਕੇ ਕਾਸ਼ੀ ਜੀ ਲੈ ਗਏ। ਉਹ ਘਰ ਵਾਲਿਆਂ ਨੂੰ ਕਹਿੰਦੇ ਭਾਈ ਮੈਨੂੰ ਕਾਸ਼ੀ ਜੀ ਲਏ, ਉਹ ਕਹਿੰਦੇ ਜੀ ਜਿਹੜਾ ਕਾਸ਼ੀ ਜੀ 'ਚ ਸਵਾਸ ਤਿਆਗੇ ਉਹ ਸਵਰਗ ਨੂੰ ਜਾਂਦਾ। ਉਹ ਕਹਿੰਦੇ ਫਿਰ ਮੈਨੂੰ ਤਾਂ ਲੈ ਚੱਲੋ ਇੱਥੇ ਤੇ ਮੈਂ ਤਾਂ ਸਵਰਗ ਨੂੰ ਨਹੀਂ ਜਾਣਾ, ਮੈਂ ਤਾਂ ਵਾਰ ਵਾਰ ਜਨਮ ਲੈ ਕੇ ਭਾਰਤ ਮਾਤਾ ਦੀ ਸੇਵਾ ਕਰਨਾ ਚਾਹੁੰਦਾ, ਇਸ ਦੇਸ਼ ਦੀ ਸੇਵਾ ਕਰਨਾ ਚਾਹੁੰਦਾ, ਇਸ ਸਮਾਜ ਦੀ ਸੇਵਾ ਕਰਨਾ ਚਾਹੁੰਦਾ, ਇਸ ਦੇਸ਼ ਦੇ ਗਰੀਬ ਔਰ ਜਿਹੜੇ ਪਿਛੜੇ ਹੋਏ ਲੋਕ ਹੈ, ਦੱਬੇ ਕੁਚਲੇ ਲੋਕ ਹੈ, ਮੈਂ ਉਹਨਾਂ ਦੀ ਖਿਦਮਤ ਕਰਨਾ ਚਾਹੁੰਦਾ, ਮੈਂ ਸਵਰਗ 'ਚ ਜਾਣ ਦਾ ਚਾਹਵਾਨ ਨਹੀਂ ਹੈ। ਸੋ ਮੇਰੀ ਭਗਵਾਨ ਅੱਗੇ ਪ੍ਰਾਰਥਨਾ ਹੈ ਕਿ ਇੱਦਾਂ ਦੀਆਂ ਸ਼ਖਸੀਅਤਾਂ ਇੱਦਾਂ ਦੀਆਂ ਰੂਹਾਂ ਵਾਰ ਵਾਰ ਜਨਮ ਲੈਣ, ਸਮਾਜ ਨੂੰ ਸੋਹਣਾ ਬਣਾਉਣ 'ਚ ਆਪਣਾ ਯੋਗਦਾਨ ਪਾਉਣ, ਇਸ ਦੇਸ਼ ਦੀ ਸੇਵਾ ਕਰ ਸਕਣ, ਆਪਣੇ ਸੂਬੇ ਦੀ ਸੇਵਾ ਕਰ ਸਕਣ, ਇਹਨੂੰ ਆਲੇ ਦੁਆਲੇ ਨੂੰ ਹੋਰ ਸੁੰਦਰ ਬਣਾ ਸਕਣ। ਬਾਕੀ ਬਈ ਕੁਛ ਲੋਕ ਜਿੰਦਾ ਮਰੇ ਹੁੰਦੇ ਆ, ਇਹ ਵੀ ਕਾਮਰੇਡ ਜੀ ਕਹਿ ਕੇ ਗਏ ਹਨ, ਕੁਛ ਮਰ ਕੇ ਵੀ ਜਿੰਦਾ ਰਹਿੰਦੇ, ਮਰ ਕੇ ਕੌਣ ਜਿੰਦਾ ਰਹਿੰਦੇ ਆ, ਜਿਨ੍ਹਾਂ ਨੇ ਕੁਛ ਕੀਤਾ ਹੁੰਦਾ, ਜਿਨ੍ਹਾਂ ਨੇ ਸਮਾਜ ਲਈ ਕੁਛ ਕੀਤਾ, ਜਿਨ੍ਹਾਂ ਨੇ ਆਪਣੇ ਆਲੇ ਦੁਆਲੇ ਲਈ ਕੀਤਾ, ਉਹ ਬੇਸ਼ੱਕ ਵਿਅਕਤੀਗਤ ਤੌਰ 'ਤੇ ਅੱਜ ਸਾਡੇ ਵਿੱਚ ਨਹੀਂ ਹੈ, ਲੇਕਿਨ ਉਹਨਾਂ ਦੀਆਂ ਖੂਬੀਆਂ, ਉਹਨਾਂ ਦੇ ਚੰਗੇ ਕੰਮ, ਉਹਨਾਂ ਦੀ ਸਮਾਜ ਦੀ ਜਿਹੜੀ ਖਿਦਮਤ ਹੈ, ਉਹ ਬਲਾਚੌਰ ਦੇ ਲੋਕ, ਇਸ ਹਲਕੇ ਦੇ ਲੋਕ, ਆਲੇ ਦੁਆਲੇ ਦੇ ਲੋਕ, ਮਿੱਤਰ ਦੋਸਤ ਅਤੇ ਰਿਸ਼ਤੇਦਾਰ ਹਮੇਸ਼ਾ ਯਾਦ ਰੱਖਣਗੇ। ਜਿਸ ਤਰ੍ਹਾਂ ਤੁਹਾਡਾ ਸਾਰਿਆਂ ਦਾ ਸੰਬੰਧ ਹੈ, ਮੇਰਾ ਵੀ ਇਸ ਪਰਿਵਾਰ ਨਾਲ ਬੜਾ ਨਿੱਜੀ ਸੰਬੰਧ ਹੈ, ਜਦ ਵੀ ਕਿਤੇ ਅੱਗੇ ਪਿੱਛੇ ਜਾਣਾ ਤਾਂ ਜ਼ਰੂਰ ਇਹਨਾਂ ਕੋਲ 10 ਮਿੰਟਾਂ ਦੇ ਘਰ ਬੈਠ ਕੇ ਜਾਣਾ, ਬੜੀਆਂ ਚੰਗੀਆਂ ਗੱਲਾਂ। ਔਰ ਆਹ ਤਾਂ ਕਦੇ ਆਸ ਨਹੀਂ ਸੀ ਕਿ ਇੰਨੀ ਜਲਦੀ ਐਸਾ ਹੋ ਜਾਏਗਾ, ਕਿ ਇੰਨੀ ਜਲਦੀ ਸਾਡੇ ਕੋਲ ਪਿਛੜ ਜਾਣਗੇ, ਅਚਨਚੇਤ ਜੋ ਕੁਛ ਵੀ ਹੋਇਆ, ਪਰ ਬਈ ਮਹਾਰਾਜ ਦਾ ਭਾਣਾ ਹੈ, ਅਖੀਰ 'ਚ ਆ ਕੇ ਗੱਲ ਇਹੀ ਹੈ ਕਿ ਮੰਨਣਾ ਪੈਂਦਾ। ਰਵਿਦਾਸ ਮਹਾਰਾਜ ਜੀ ਕਹਿੰਦੇ ਜੋ ਦਿਨ ਆਵੇ ਸੋ ਦਿਨ ਜਾਵੇ, ਕਰਨਾ ਕੂਚ ਰਹਿਣ ਫਿਰ ਨਾਹੀਂ, ਸੰਗਤ ਚਲਤ ਹੈ ਹਮ ਵੀ ਚੱਲਣਾ, ਦੂਰ ਗਬਨ ਸਿਰ ਉੱਪਰ ਮਰਨਾ। ਬਈ ਇਹ ਦਿਨ ਚੜ੍ਹਦਾ ਵੀ ਹੈ ਅਤੇ ਰੋਜ਼ ਦਿਨ ਛਿਪਦਾ ਵੀ ਹੈ, ਆਉਣਾ ਜਾਣਾ ਸੰਸਾਰ ਦਾ ਦਸਤੂਰ ਹੈ, ਅਤੇ ਜਿਹੜੀ ਮੌਤ ਹੈ
ਇਹ ਹਰ ਆਦਮੀ ਦੇ ਸਿਰ 'ਤੇ ਖੜੀ ਹੈ। ਕਦ ਕਿਸ ਬੰਦੇ ਕੋਲ ਉਹਨੇ ਪਹੁੰਚ ਜਾਣਾ, ਇਸ ਗੱਲ ਦਾ ਇਨਸਾਨ ਨੂੰ ਅੰਦਾਜ਼ਾ ਨਹੀਂ ਹੁੰਦਾ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਭਰਪੂਰ ਸ਼ਰਧਾ ਦੇ ਫੁੱਲ ਭੇਟ ਕਰਦਾ ਪਿਛੜੀ ਰੂਹ ਪ੍ਰਤੀ, ਔਰ ਅਰਦਾਸ ਕਰਦਾ ਕਿ ਜਿਸ ਢੰਗ ਨਾਲ ਕਹੀ ਸਾਹਿਬ ਨੇ ਖਿਦਮਤ ਕੀਤੀ ਹੈ, ਉਹਨਾਂ ਦੇ ਸਪੁੱਤਰ, ਉਹਨਾਂ ਦੇ ਪਰਿਵਾਰ ਦੇ ਬਾਕੀ ਮੈਂਬਰ, ਉਹਨਾਂ ਦੇ ਮਿੱਤਰ ਦੋਸਤ ਇਕੱਠਿਆਂ ਹੋ ਕੇ ਆਪਣੇ ਸਮਾਜ ਅਤੇ ਆਪਣੇ ਸੂਬੇ ਦੀ ਉਸੇ ਤਰੀਕੇ ਨਾਲ ਸੇਵਾ ਕਰਦੇ ਰਹਿਣ, ਇਹਨਾਂ 'ਤੇ ਤੁਹਾਡਾ ਆਸ਼ੀਰਵਾਦ ਹੈ। ਇਹ ਜਿਹੜਾ ਟਿੰਕੂ ਹੈ, ਇਹ ਖਾਸ ਪਿਆਰਾ ਹੈ ਕੈਪਟਨ ਅਮਰਿੰਦਰ ਸਿੰਘ ਜੀ ਦਾ। ਮੈਨੂੰ ਅੱਜ ਵੀ ਯਾਦ ਹੈ, ਇੱਕ ਦਫ਼ਾ ਇੱਥੇ ਦਾਣਾ ਮੰਡੀ 'ਚ ਆਏ ਸੀ ਤਾਂ ਮੈਨੂੰ ਆਪ ਉਹਨਾਂ ਨੇ ਕੰਨ 'ਚ ਕਿਹਾ ਕਿ ਚਲੋ ਟਿੰਕੂ ਦੀ ਦੁਕਾਨ 'ਤੇ ਜਾਂਦੇ ਹਾਂ, ਇਹ ਦੁਕਾਨ 'ਤੇ ਬੈਠੇ ਰਹੇ ਜਾ ਕੇ। ਹੁਣ ਵੀ ਇਹਨੂੰ ਪੂਰਾ ਉਹਨਾਂ ਦਾ ਹੱਥ ਹੈ, ਅਤੇ ਸਭ ਤੋਂ ਵੱਡਾ ਹੱਥ ਸੰਗਤ ਦਾ ਹੱਥ ਹੁੰਦਾ। ਜਿੱਥੇ ਐਡੀ ਵੱਡੀ ਸੰਗਤ ਦਾ ਹੱਥ ਹੈ, ਉੱਥੇ ਪਰਮੇਸ਼ਵਰ ਦਾ ਹੱਥ ਹੁੰਦਾ। ਪਰਮੇਸ਼ਵਰ ਦਾ ਹੱਥ ਆਵੇ, ਪਰਮੇਸ਼ਵਰ ਦਾ ਆਸ਼ੀਰਵਾਦ ਹੋਵੇ, ਫਿਰ ਕਿਸੇ ਗੱਲ ਦੀ ਕੋਈ ਕਮੀ ਰਹਿੰਦੀ ਨਹੀਂ। ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਓਮ ਸ਼ਾਂਤੀ, ਓਮ ਸ਼ਾਂਤੀ, ਓਮ ਸ਼ਾਂਤੀ। ਜੀਤ ਰਾਮ ਕਾਲਸੀ ਜੀ ਨੰਨੋਵਾਲ ਤੋਂ, ਰਾਣਾ ਰਣਜੀਤ ਕੌਸ਼ਲ ਜੀ ਸਾਬਕਾ ਪ੍ਰਧਾਨ ਨਗਰ ਕੌਂਸਲ ਬਲਾਚੌਰ, ਸ਼੍ਰੀ ਹਰੀਪਾਲ ਕਲਸੀ ਜੀ ਅਤੇ ਡਾਕਟਰ ਰਵਿੰਦਰ ਕੁਮਾਰ ਠਾਕੁਰ SMO ਸਾਹਿਬ, ਇਹਨਾਂ ਸਾਰਿਆਂ ਤੋਂ ਦੋਨੋਂ ਹੱਥ ਜੋੜ ਕੇ ਮਾਫ਼ੀ ਚਾਹੁੰਦੇ ਹਾਂ। ਸੰਗਤ ਲਈ ਇੱਕ ਵਾਰ ਫਿਰ ਬੇਨਤੀ ਹੈ ਕਿ 5-7 ਮਿੰਟ ਦਾ ਸਾਡਾ ਇਸੇ ਤਰ੍ਹਾਂ ਸਹਿਯੋਗ ਕਰੋ। 5-1 ਮਿੰਟ ਦੇ ਬਾਅਦ ਆ ਪਗੜੀ ਦੀ ਰਸਮ ਹੋਣ ਤੋਂ ਬਾਅਦ ਕਈ ਸਾਹਿਬ ਆਪ ਇਸ ਪਰਿਵਾਰ ਦੇ ਨਾਲ ਜਿਨ੍ਹਾਂ ਦਾ ਬਹੁਤ ਪੁਰਾਣਾ ਰਿਸ਼ਤਾ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਏ, ਸਾਡੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਮਾਨਯੋਗ ਰਾਣਾ ਕਮਲਪਾਲ ਸਿੰਘ ਜੀ, ਸਾਡੇ ਸਤਿਕਾਰਯੋਗ MLA ਸਾਹਿਬ ਸਰਦਾਰ ਰੰਗਤ ਸਿੰਘ ਨਵਾਂਸ਼ਹਿਰ ਜੀ, ਚੌਰੀ ਦਰਸ਼ਨ ਲਾਲ ਮੰਗੂਪੁਰ ਜੀ MLA ਹਲਕਾ ਬਲਾਚੌਰ, ਨਾਲ ਹੀ ਬਹੁਤ ਲੰਬੇ ਸਮੇਂ ਤੋਂ ਜਿਨ੍ਹਾਂ ਨੇ ਆਪਣੀ ਡਿਊਟੀ ਨਿਭਾਈ ਨੇ, ਕਿ ਜੇ ਦੁੱਖ ਵਿੱਚ ਸ਼ਰੀਕ ਹੋਈਏ ਤਾਂ ਦੁੱਖ ਘੱਟਦਾ, ਜੇ ਖੁਸ਼ੀ ਦੇ ਵਿੱਚ ਸ਼ਰੀਕ ਹੋਈਏ ਤਾਂ ਖੁਸ਼ੀ ਵੱਧਦੀ ਹੈ। ਅੱਜ ਤੁਸੀਂ ਸਾਰੇ ਕਈ ਪਰਿਵਾਰ ਦੇ ਦੁੱਖ ਦੇ ਵਿੱਚ ਸ਼ਰੀਕ ਹੋਏ ਹੋ, ਇਸ ਦੁੱਖ ਨੂੰ ਤੁਸੀਂ ਹਲਕਾ ਕੀਤਾ, ਜ਼ਖਮਾਂ 'ਤੇ ਮੱਲਮ ਪੱਟੀ ਹੈ ਜਿਹੜੀ ਉਹ ਤੁਸੀਂ ਕੀਤੀ ਹੈ, ਕਈ ਪਰਿਵਾਰ ਤੁਹਾਡਾ ਰਿਣੀ ਹੈ। ਮੈਂ ਤੋਂ ਪਹਿਲਾਂ ਸਾਰੇ ਬੁਲਾਰਿਆਂ ਨੇ ਇਸ ਪਰਿਵਾਰ ਬਾਰੇ ਦੇ ਸਮੇਂ ਤੋਂ ਇਸ ਬਲਾਚੌਰ ਸ਼ਹਿਰ ਦੀ ਸੇਵਾ ਕਰ ਰਿਹਾ, ਤੁਹਾਡੇ ਪਿਆਰ ਦੀ ਬਦੌਲਤ ਜਿਹਨੂੰ ਦੂਸਰੀ ਵਾਰ ਬਲਾਚੌਰ ਨਗਰ ਕੌਂਸਲ ਦੀ ਪ੍ਰਧਾਨਗੀ ਜਿਹੜੀ ਉਹ ਤੁਸੀਂ ਲੋਕਾਂ ਨੇ ਦਿੱਤੀ ਹੈ। ਹਮੇਸ਼ਾ ਹੀ ਲਾਲਾ ਸ਼ਦੇਵ ਜੀ ਨੇ ਵੀ ਇਹੀ ਗੱਲ ਟਿੰਕੂ ਜੀ ਨੂੰ ਕਹੀ ਹੈ ਕਿ ਲੋਕਾਂ ਦੀ ਸੇਵਾ ਜਿਹੜੀ ਉਹ ਵੱਧ ਚੜ੍ਹ ਕੇ ਕੀਤੀ ਜਾਵੇ। ਇਹ ਉਹਨਾਂ ਹੀ ਪਦ ਚਿੰਨ੍ਹਾਂ 'ਤੇ ਚੱਲ ਰਹੇ ਹੈ, ਰਾਜਨੀਤੀ ਦੇ ਵਿੱਚ ਬੜੇ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਹੈ, ਪਰ ਪਰਮਾਤਮਾ ਨੇ ਕਿਰਪਾ ਕੀਤੀ ਹੈ ਇਹ ਪਰਿਵਾਰ 'ਤੇ ਆਪਣੀ, ਤੁਹਾਡੇ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਪਰਿਵਾਰ ਤੁਹਾਡੀ ਸੇਵਾ ਕਰ ਰਿਹਾ। ਮਿਹਨਤ ਦੇ ਵਿੱਚ ਤੁਹਾਨੂੰ ਰਾਜਨੀਤਿਕ ਲੀਡਰ ਸਾਹਿਬਾਨ ਬੈਠੇ ਹੈ, ਸਪੀਕਰ ਸਾਹਿਬ ਬੈਠੇ ਹੈ, ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਜਿਵੇਂ ਪਹਿਲਾਂ ਵਾਰ ਦੇ ਨਾਲ ਇਸੀ ਤਰ੍ਹਾਂ ਤੁਸੀਂ ਆਪਣਾ ਪਿਆਰ ਅਤੇ ਸੁਨੇਹ ਜਿਹੜਾ ਦਿਖਾਉਂਦੇ ਰਹਿਣਾ, ਇਹ ਪਰਿਵਾਰ ਹਮੇਸ਼ਾ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹੇਗਾ। ਮਿਹਨਤ ਦੇ ਵਿੱਚ ਲੰਬੇ ਸਮੇਂ ਤੋਂ ਬੈਠੇ ਤੁਸੀਂ ਲੋਕ ਬਹੁਤ ਜਿਹੜੇ ਸਵੇਰ ਤੋਂ ਇੱਥੇ ਆ ਕੇ ਚਲੇ ਗਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਏ ਹੋ, ਧੰਨਵਾਦ। ਓਮ ਸ਼ਾਂਤੀ, ਓਮ ਸ਼ਾਂਤੀ। ਤੌਲੀਆ ਵਹਾਂ ਚੜਾ।